أعوذ بالله اسم العليم من الشيطان الرجيم بسم الله الرحمن الرحيم والعصر إن الإنسان لفي خسر إلا الذين آمنوا وعملوا الصالحات وتواصوا بالحق وتواصوا بالصبر صدق الله العظيم رب اشرح لي صدري يسر لي أمري واحلل عقدة من لساني يفقهوا قولي ربنا تقبل منا إنك أنت السميع العليم آمين يا رب العالمين. ناظرین, ہماری یہ بڑی خوش قسمتی ہے کہ آج ہمارے تجزیہ پروگرام کے اندر ہمارے بہت ہی محترم دوست جناب ڈاکٹر اولک, جو کہ خالصتان تنظیم میں جانا پہچانا ان کا نام ہے, ہمارے ساتھ تشریف فرما ہے. آج یہ ایک سیمینار میں شرکت کے لیے یہاں تشریف لائے اور بڑی محبت سے انہوں نے ہمیں یہ وقت عنایت کیا, اور اس لیے میں چاہتا ہوں کہ بغیر کوئی ایسی تمہید کیے بغیر میں جناب اولک صاحب سے آپ کا تعارف کروا دوں, اور ہمارے سوال و جوابات جو ہیں وہ انگریزی اور اردو دونوں میں ہوں گے, اور بلکہ پنجابی میں بھی ہوں گے. یہ اس لیے کہ تاکہ ہمارے جو ناظرین ہیں جو کہ دنیا میں مختلف ممالک میں پھیلے ہوئے ہیں, وہ اپنی سہولت کے مطابق اس زبان کو سمجھ سکیں. ڈاکٹر صاحب, تھینک یو ویری مچ دیٹ یو آر ہیئر. تھینک یو, اٹس اے گریٹ آنر فار اس, فار دا میسج ٹی وی, دیٹ یو آر ہیئر. تھینکس فار انوائٹنگ می. Well, the first of all, actually, you came here to join the seminar for the LISA, London Institute of South Asia, isn't it? That's correct. And what's the topic today? The topic was on terrorism, state and individual terrorism, perspective and retrospective. I see. So what you, how you describe the terrorism? Terrorism is simple. When you terrorize or you kill people without any of their fault, because you want to kill the people, that is terrorism without any fault of theirs. So what do you think, I mean, those people who are killed by, who innocent people killed by the big powers, actually, you know? Yeah. So what do you think, who's terrorized? Well, and who's terrorist and who's terrorized for that? I can tell you, when they attacked the Golden Temple in 1984, mm-hmm. it was the Indian government who was the terrorist, and they killed 20,000 innocent people, pilgrims, in June 1984. And, you know, it's Sikh tradition, anybody who attacks Golden Temple, Sikhs never forgive or forget that attack. And within 6 months, that tyrant Indira Gandhi was taken care of by her Sikh bodyguards. Mm-hmm. What do you think, Dr. Sahib, mostly the Sikh community, actually, is more than 2.5%, 2.5%, isn't it, in India? Yes, 2.5%. Yes. That's what VT gave us today. Today, he told us today. Yeah. But before the Golden Temple and the movement, Khalistan movement started before, there are a lot of Sikhs are in mostly security forces and army and the police. Yeah. And after the Golden Temple, when you start the Khalistan movement, actually, you know, now the Indian government sacks a lot of Sikhs. Yeah. Why? Why? Because they do not recruit Sikhs in the army anymore. Because if Sikhs are in armed forces, and you attack the Golden Temple, they have to react. And during that attack, the Sikh regiments from even Calcutta, they started marching towards Amritsar. One of the brigadier was killed by the Sikh soldiers of his regiment or brigade, whatever you want to call it. And then those Sikhs who were marching towards Amritsar, they have been arrested, some of them put in jail, and they were also dismissed from their service, all those kind of atrocities. What do you think that the Golden Temple attacks which you're talking about, actually, they killed more than 20,000 youngsters, Sikhs, in June 84, but it did not end over there. Mm-hmm. From 84 to 92, Indian government killed over 250,000 Sikhs. But don't you think that operation led by one Sikh general? It was led by a Sikh general, and also the president was a Sikh, Gyani Zail Singh, and even the police chief, KPS Gale, he was there mostly. Police, they were Sikhs. The problem is, when you are ruled by a very tyrant, fanatic Hindu government, their employees, either they should rebel or obey the orders. And some of them, they obeyed the order. One was Army General, I think his name was, if I'm not confused, Sundarji. Mm-hmm. He refused to attack Golden Temple. Mm-hmm. He said he won't do it. Mm-hmm. Then they transferred him. And then they brought a Sikh General, Braad. Mm-hmm. And Braad attacked the Golden Temple.
Don't you think that actually the reaction of the Golden Temple, actually, you know, they assassinated the Indira Gandhi. Mm-hmm. But what about that Sikh general, actually? You know? Oh, yeah. Sikh general, he is in prison. He is living in Bombay. That's what I heard. And his walls are about 12 feet tall. Mm. And there is a barbed wire all over there. Mm-hmm. He cannot get out of that prison. And mentally he's very unstable, because mm-hmm. what he did to the Sikhs, mm-hmm. and being a Sikh, you attack Golden Temple, it's like a Muslim army or Muslim general going to Mecca and killing the over there the head of the Mecca Medina and destroying it. Mm-hmm. What about, yes, you are very right, you quote the example, actually, those, so many people actually by name Muslims, actually, you know, but they are recruited by an English army, actually, you know. But actually they didn't fire on, let I correct you, they didn't fire on Kaaba and Makkah, actually, you know. Oh, they were better human beings than the Sikhs. Yeah, but even then, but that will come another question, actually, because what do you think, actually, how many peoples, I mean, slaughtered so far for the name of Khalistan? Oh, over, I mean, figures are, according to U.S. Congressional record, it's over 250,000. But there was a report by Simranjit Singh Mann, who was a senior police official. He said from 82 to now, they have killed a million Sikhs. Million Sikhs. Million Sikhs. So that's Simranjit Singh Mann's figure, which he gave a statement about 2-3 months ago. Have you got anybody prepare the list of all those, I mean, Sikhs who were slaughtered by Indian armies? No, nobody could do that, because Indian government, anybody doing those kind of things, they will pick them up and kill them, murder them, and nobody dared. And this cholera, what he did is, he went to 3 cremation grounds, Patti, Tarantara, and Durgayana. And what police used to do is pick up the Sikh young men from the villages. They will torture them, and during torture they are killed. Then they bring to a crossroad and make a police encounter and shoot them, and then cremate their bodies by declaring them unidentified bodies. And only description, age between 20 and 30, and wearing beard and long hair, mean they were Sikhs. And that's how they killed 50,000 Sikhs like that. Dr. Sahib, ਇਹ ਦੱਸੋ ਕਿ ਇੱਕ ਮੈਂ ਤਾਂ ਨੈਸਵਸ ਨੂੰ ਪੰਜਾਬੀ ਲਗਾ ਗੱਲ ਕਰਾਂ ਤਾਂ ਕਿ ਸਾਡੇ ਸਿੱਖ ਭਰਾ ਜਿਹੜੇ ਨੇ ਉਹ ਵੀ ਜ਼ਰਾ ਇਸ ਬਾਤ ਨੂੰ ਸਮਝ ਜਾਣ ਮਦਦ ਲੈ। ਬਿਲਕੁਲ ਬਿਲਕੁਲ ਮੈਂ ਤੁਸੀਂ ਦੱਸੋ ਕੀ ਗੱਲ ਕਰੋ। ਹਾਂਜੀ ਇਹ ਦੱਸੋ ਕਿ ਜਦੋਂ ਖਾਲਿਸਤਾਨ ਦੀ ਮੂਵਮੈਂਟ ਸ਼ੁਰੂ ਹੋਈ ਸੀ ਮਤਲਬ ਹੈ ਉਦੋਂ ਤੁਹਾਡਾ ਆਈਡੀਆ ਕੀ ਸੀ ਤੁਸੀਂ ਖਾਲਿਸਤਾਨ ਕਿਉਂ ਬਣਾਉਣਾ ਚਾਹਿਆ ਮਤਲਬ ਤੁਸੀਂ ਕਿਉਂ ਚਾਹੁੰਦੇ ਸੀ ਖਾਲਿਸਤਾਨ ਬਣੇ ਮਤਲਬ ਵੇਖੋ ਜੀ ਰਾਜ ਜਿਹੜਾ ਇਹ ਹਰ ਮੁਲਕ ਦਾ ਹਰ ਕੌਮ ਦਾ ਬੁਨਿਆਦੀ ਹੱਕ ਹੈ ਜੀ ਜਿਹੜੀ ਫਰੀਡਮ ਹੈ ਜੀ ਅਤੇ ਆਪਣੇ ਮੁਲਕ ਬਿਨਾਂ ਤੁਹਾਡੇ ਕੋਲ ਫਰੀਡਮ ਨਹੀਂ ਜੇ ਸਾਡੇ ਕੋਲ ਆਜ਼ਾਦ ਖਾਲਿਸਤਾਨ ਹੁੰਦਾ ਜੀ ਕੀ ਇਹਨਾਂ ਇੰਡੀਆ ਦੀ ਜ਼ਰੂਰਤ ਸੀ ਇੰਦਰਾ ਗਾਂਧੀ ਦੀ ਵੀ ਉੱਥੇ ਆ ਕੇ ਦਰਬਾਰ ਸਾਹਿਬ ਹਮਲਾ ਕਰਦੇ ਪਹਿਲਾਂ ਸਾਰੀ ਜਿਹੜੀ ਖਾਲਸਾ ਫੌਜ ਹੋਊਗੀ ਉਹਨੂੰ ਸਾਰੀ ਨੂੰ ਡਿਸਟਰਾਏ ਕਰੋਗੇ ਓਨਲੀ ਦੈਨ ਐਂਡ ਆਲਸੋ ਡਿਸਟਰਾਏ ਦੀ ਪਬਲਿਕ ਓਨਲੀ ਦੈਨ ਦੇ ਕੁਡ ਗੋ ਟੂ ਗੋਲਡਨ ਟੈਂਪਲ ਫਾਰ ਦੀ ਸਿੱਖਸ ਆਈ ਮੀਨ ਦੇਰ ਇਜ਼ ਨਥਿੰਗ ਐਲਸ ਬਿਯੋਂਡ ਗੋਲਡਨ ਟੈਂਪਲ If they cannot protect Golden Temple, they cannot protect the existence of the Sikh nation or Sikh religion. Dr. Sir, you are one of very intellectual leader of the Sikhs, actually. Yeah. Would you think that intellectual peoples now, they realize actually that Qaid-e-Azam Muhammad Ali Jinnah actually, you know, who gave the blank check to the Sikh leader, actually, Master Tara Singh. Yeah. And he didn't accept that, that offer. I agree. Actually, Gyani Kartar Singh met Qaid-e-Azam and Qaid-e-Azam offered him. He gave him, okay, here is my signature on white paper, you write whatever you write. And Gyani Kartar Singh came, and this Master Tara Singh was a first generation convert. He was a Brahmin, then he became a Sikh. And he said, no, he is to go with Hindus, because all his relatives were Hindus, and he was a Sikh leader. I mean, that was a mistake of the Sikh nation to make him a leader of the Sikh nation. Baba Khadak Singh warned the Sikhs in 1936, don't make him the head of the leader of the Sikh nation. Keep me as a leader. You will repent later on.
And that's what happened. We are paying the price even today. ਡਾਕਟਰ ਸਾਹਿਬ, ਇਹ ਦੱਸੋ ਕਿ ਜਿਹੜੀ ਤੁਹਾਡੀ ਖਾਲਿਸਤਾਨ ਦੀ ਤਹਿਰੀਕ ਸ਼ੁਰੂ ਹੋਈ, ਜਦੋਂ ਮੂਵਮੈਂਟ ਖਾਲਿਸਤਾਨ ਦੀ ਸ਼ੁਰੂ ਹੋਈ, ਔਰ ਉਹਦੇ ਬਾਅਦ ਉਸ ਵੇਲੇ ਅਸੀਂ ਦੇਖਿਆ ਕਿ ਬਹੁਤ ਸਾਰੇ ਯੰਗਸਟਰ ਜਿਹੜੇ ਮਤਲਬ ਹੈ ਉਹ ਇਸ ਮੂਵਮੈਂਟ 'ਚ ਬੜੇ ਦੌੜ ਕੇ ਸ਼ਾਮਿਲ ਹੋਏ ਜੀ, ਹਾਂਜੀ, ਔਰ ਉਸ ਮੂਵਮੈਂਟ 'ਚ ਜੋ ਬਹੁਤ ਸਾਰੀਆਂ ਸ਼ਹਾਦਤਾਂ ਵੀ ਸ਼ਹੀਦੀਆਂ ਵੀ ਤੁਸੀਂ ਦਿੱਤੀਆਂ, ਬਹੁਤ ਸਾਰੇ ਢਾਈ ਲੱਖ ਆਦਮੀ ਇਸ 'ਚ ਮਾਰੇ ਗਏ, ਸਿੱਖ ਨੌਜਵਾਨ ਬੱਚੇ, ਬਲਕਿ ਪਿੰਡਾਂ ਦੇ ਪਿੰਡ ਖਾਲੀ ਹੋ ਗਏ, ਮਤਲਬ ਕੋਈ ਰਿਹਾ ਹੀ ਨਹੀਂ, ਕੁੜੀਆਂ ਨੂੰ ਵਿਆਹ ਕਰਾਉਣ ਲਈ ਮੁੰਡਾ ਕੋਈ ਨਹੀਂ ਲੱਭਦਾ ਹਾਲੇ ਤੱਕ ਨਹੀਂ, ਮਤਲਬ ਕੋ ਸੁਣਿਆ ਕਿ ਵੀ ਹਾਲੇ ਤੱਕ ਜਿਹੜੇ ਘਰ ਬਣੇ ਪਏ ਖਾਲੀ ਪਏ ਨੇ, ਮਤਲਬ ਇਹ ਦੱਸੋ ਕਿ ਹੁਣ ਉਹ ਇੰਨੀ ਐਕਟੀਵਿਟੀ ਕਿਉਂ ਯੰਗਸਟਰ 'ਚ ਨਜ਼ਰ ਨਹੀਂ ਆ ਰਹੀ, ਇਹਦੀ ਕੀ ਵਜ੍ਹਾ? ਵੇਖੋ ਜੀ, ਇੱਕ ਤਾਂ ਜਿਹੜਾ ਟਾਈਮ ਆ ਦੈਟ ਹੈਜ਼ ਇਟਸ ਅਫੈਕਟ, ਸਟਰਗਲ ਇਜ਼ ਪ੍ਰੋਲੋਂਗਡ, ਉਹਦੇ ਇਲਾਵਾ ਪੀਪਲ ਹੈਵ ਟੂ ਈਟ ਐਂਡ ਵਰਕ ਟੂ ਸਰਵਾਈਵ, ਐਂਡ ਅਲਟੀਮੇਟਲੀ ਇਟ ਇਜ਼ ਗੋਇੰਗ ਟੂ ਹੈਪਨ, ਐਂਡ ਮੋਰ ਓਵਰ ਦੇਰ ਇਜ਼ ਆਲਸੋ ਓਵਰਆਲ ਮੋਰ ਕਾਇੰਡ ਆਫ ਮੈਨੀ ਜਿਹੜੀਆਂ ਆਜ਼ਾਦੀ ਦੀਆਂ ਸਟਰਗਲ ਹਿੰਦੁਸਤਾਨ 'ਚ ਆ ਜੀ, ਈਵਨ ਹੁਣ ਉਹ ਜਿਹੜਾ ਕਾਲੇ ਧਨ ਦੀ ਐਨਾ ਹਜ਼ਾਰੇ ਬਾਬਾ ਰਾਮ ਦੇ ਉਹ ਲਾਗੇ ਇਹਨਾਂ ਦੇ ਪਿੱਛੇ ਪੈ ਗਏ ਆ, ਹੁਣ ਹਿੰਦੂ ਹਿੰਦੂ ਨਾਲ ਲੜਨ ਡੇ ਪਏ, ਉਹਨਾਂ ਨੂੰ ਕੁੱਟਣ ਡੇ ਪਏ ਆ ਜੀ, ਇਹ ਜਿਹੜੀਆਂ ਸਾਰੀਆਂ ਚੀਜ਼ਾਂ ਨੇ ਇਹ ਇੰਡੀਆ ਨੂੰ ਬ੍ਰੇਕਅਪ ਲਿਜਾ ਰਹੀਆਂ। ਆ ਸੀ ਆਈ ਏ ਦੀ ਰਿਪੋਰਟ ਸੀ ਪਿਛਲੇ ਸਾਲ ਵੀ 2015 ਦਾ ਇੰਡੀਆ ਨੇ ਬ੍ਰੇਕਅਪ ਹੋ ਜਾਣਾ ਜੀ, ਅਤੇ ਸਾਡਾ ਜਿਹੜੀ ਹੈਗੀ ਹੈ ਇਹ ਜ਼ਿੰਮੇਵਾਰੀ ਵੀ ਸਾਡੀ ਖਾਲਿਸਤਾਨ ਦੀ ਸਟਰਗਲ ਇੰਟਰਨੈਸ਼ਨਲਾਈਜ਼ਡ ਹੋਈ ਰਹਿ, ਔਰ ਸਿੱਖ ਇਸ ਪਾਸੇ ਤੁਰੇ ਰਹਿਣ, ਜਦੋਂ ਬ੍ਰੇਕਅਪ ਹੋਇਆ ਕਸ਼ਮੀਰ ਤੁਹਾਡਾ ਆਜ਼ਾਦ ਹੋਊ, ਖਾਲਿਸਤਾਨ ਆਜ਼ਾਦ ਹੋਊ, ਨਾਗਿਆਂ ਦਾ ਨਾਗਾਲੈਂਡ ਆਜ਼ਾਦ ਹੋਊ, ਟਾਮਲ ਆਪਣਾ ਤਾਮਿਲਨਾਡੂ ਮੰਗਦੇ ਉਹਨਾਂ ਨੂੰ ਮਿਲ ਜੂ, ਜਿਹੜੀ ਯੂਪੀ 'ਚ ਮਾਇਆਵਤੀ ਉੱਥੇ ਬੈਠੀ ਹੈ ਦਲਿਤਾਂ ਦੀ, ਉਹ ਆਪਣੀ ਯੂਪੀ ਦਾ ਇੰਡੀਪੈਂਡੈਂਟ ਮੁਲਕ ਉਹਦਾ ਬਣ ਜੂਗਾ, ਔਰ ਇਹਦੇ 5-7 ਮੁਲਕ ਬਣਨੇ, ਇੱਕ ਨਹੀਂ ਰਹਿਣਾ। ਲੇਕਿਨ ਇਸ ਲਈ ਜਿਹੜਾ ਸੀ ਆਈ ਦੀ ਵੀ ਇੱਕ ਰਿਪੋਰਟ ਸੀ ਦੇਖੀ, ਬੜੀ ਸੀਕਰੇਟ ਰਿਪੋਰਟ ਵੀ ਆਈ ਹੈ, ਪਿਛਲੇ ਦਿਨਾਂ ਮੈਂ ਪੜ੍ਹ ਰਿਹਾ ਸੀ, ਬਲਕਿ ਨਿਊਜ਼ ਵੀਕ 'ਚ ਵੀ ਇੱਕ ਰਿਪੋਰਟ ਪਬਲਿਸ਼ ਹੋਈ ਕਿ ਇਸ ਵੇਲੇ ਇੰਡੀਆ ਦੇ 'ਚ ਮੋਰ ਦੈਨ 18 ਸੈਪਰੇਟ ਮੂਵਮੈਂਟਸ ਆਜ਼ਾਦੀ ਤਹਿਰੀਕਾਂ ਜਿਹੜੀਆਂ ਉਹ ਚੱਲ ਰਹੀਆਂ ਨੇ। ਅੱਛਾ ਡਾਕਟਰ ਸਾਹਿਬ, ਤੁਸੀਂ ਅੱਜ ਇੱਥੇ ਆਏ ਇਸ ਇੱਥੇ ਲੰਡਨ ਦੇ 'ਚ ਇਸ ਸੈਮੀਨਾਰ ਦੇ 'ਚ ਟੈਰਰਿਜ਼ਮ ਦੇ ਬਾਰੇ ਗੱਲ ਕਰਨ ਵਾਸਤੇ, ਅਤੇ ਤੁਸੀਂ ਜੇ ਟੈਰਰਿਜ਼ਮ ਦੀ ਤਾਰੀਫ ਕਰਦੇ ਹੋ, ਮਤਲਬ ਆਖਿਰ ਜਦੋਂ ਦੋ ਗਰੁੱਪ ਆਪਸ 'ਚ ਲੜਦੇ ਨੇ, ਦੋ ਮੁਲਕ ਲੜਦੇ ਨੇ, ਜਾਂ ਦੋ ਸੋਚਾਂ ਜਿਹੜੀਆਂ ਆਪਸ 'ਚ ਭਿੜਦੀਆਂ ਨੇ ਆਪਸ 'ਚ, ਮਤਲਬ ਉਹ ਦੋਨੋਂ ਹੀ ਆਪਣੇ ਆਪ ਨੂੰ ਬੜਾ ਠੀਕ ਸਮਝਦੇ ਨੇ, ਮਤਲਬ ਉਹ ਦੋਨੋਂ ਹੀ ਤੁਸੀਂ ਕਹਿੰਦੇ ਨੇ ਕਿ ਉਹ ਟੈਰਰਿਸਟ ਹੈਗਾ, ਉਹ ਕਹਿੰਦੇ ਤੁਸੀਂ ਉਹ, ਤੂੰ ਕਹਿੰਦੇ ਤੁਸੀਂ ਟੈਰਰਿਸਟ ਹੈਗੇ, ਮਤਲਬ ਅਤੇ ਇਹਦਾ ਫੈਸਲਾ ਕਰੇਗਾ ਕੌਣ? ਵੇਖੋ ਜੀ, ਜੇ ਤਾਂ ਦੋ ਮੁਲਕ ਲੜਨ ਜੀ, ਉਹ ਆ ਫੌਜ ਦੀ ਲੜਾਈ ਜੀ, ਉਹ ਟੈਰੋਰਿਜ਼ਮ ਨਹੀਂ ਗਾ, ਤਕੜਾ ਜਿੱਤ ਜਾਂਦਾ ਮਾੜਾ ਹਾਰ ਜਾਂਦਾ ਜੀ। ਜੇ ਆਪਣੀ ਤੁਹਾਡੀ ਹਕੂਮਤ ਤੁਹਾਡੇ ਆਪਣੇ ਸਿਟੀਜ਼ਨ ਨੂੰ ਮਾਰੇ ਜੀ, ਉਹ ਤੁਹਾਡਾ ਟੈਰੋਰਿਜ਼ਮ ਇੱਕ ਗਰੁੱਪ ਨੂੰ, ਬਿਕਾਜ਼ ਦੇ ਉਹ ਉਹਨੂੰ ਚਾਹੁੰਦੇ ਨਹੀਂ ਵੀ ਇਹ ਵਧੇ ਫੁੱਲੇ ਜੀ। ਜਿਸ ਤਰ੍ਹਾਂ ਹੁਣ ਹਿੰਦੁਸਤਾਨ ਦੀ ਜਿਹੜੀ ਮੈਜੋਰਟੀ ਹੈ ਹਿੰਦੂ ਜੀ, ਭਾਵੇਂ ਉਹ ਸਾਰੀਆਂ ਮਿਨੋਰਟੀਜ਼ ਨੂੰ ਖਤਮ ਕਰਨਾ ਚਾਹੁੰਦੇ, ਹਿੰਦੂ ਮੈਜੋਰਟੀ, ਤੁਸੀਂ ਕਹਿੰਦੇ ਹਿੰਦੂ ਮੈਜੋਰਟੀ, ਹਿੰਦੂ ਮੈਜੋਰਟੀ 'ਚ ਹੈ ਉਹਨਾਂ ਕੋਲ ਫੌਜ ਆ, ਉਹਨਾਂ ਕੋਲ ਰਿਸੋਰਸ ਆ, ਉਹਨਾਂ ਕੋਲ ਜਾਬਸ ਨੇ, ਜਿਹੜੇ ਦਲਿਤ ਨੇ ਉਹ ਵੀ ਉਹਨਾਂ ਦੇ ਸਲੇਬ ਬਣੇ ਆ, ਉਹਨਾਂ ਕੋਲ ਬੜੀਆਂ ਥੋੜੀਆਂ ਨੌਕਰੀਆਂ। ਹੁਣ ਕਿਆ ਤੁਸੀਂ ਨਹੀਂ ਸਮਝਦੇ ਕਿ ਵੀ ਉਹ ਹਿੰਦੂ ਜਿਹੜਾ ਉਹ ਤਾਂ ਖੁਦ ਇੰਨੀ ਮਤਲਬ ਨੰਬਰ ਦੇ ਹਿਸਾਬ ਨਾਲ ਤਾਂ ਇੰਨਾ ਜ਼ਿਆਦਾ ਨਹੀਂ ਹੈਗਾ, ਲੇਕਿਨ ਕਿ ਉਹ ਆਪਣੇ ਬ੍ਰੇਨ ਨੂੰ ਇਸਤੇਮਾਲ ਕਰਕੇ ਤਾਂ ਤੁਹਾਨੂੰ ਇਸਤੇਮਾਲ ਕਰਨ ਡਿਆ? ਉਹ ਸਾਰਿਆਂ ਨੂੰ ਕਰਨ ਡਿਆ, ਇਹ ਬਿਲਕੁਲ ਠੀਕ। ਹੁਣ ਤੁਸੀਂ ਵੇਖੋ ਵੀ ਇੰਡੀਆ ਦਾ ਪ੍ਰਾਈਮ ਮਿਨਿਸਟਰ ਸਿੱਖ ਆ ਜੀ, ਇੰਡੀਆ ਦੀ ਕਾਂਗਰਸ ਦੀ ਪ੍ਰੈਜੀਡੈਂਟ ਇੱਕ ਕ੍ਰਿਸਚਨ ਆ ਜੀ, ਇਹ ਬੀਜੇਪੀ ਉਹਨਾਂ ਦੇ ਨਾਲ, ਉਹ ਹਿੰਦੂ ਨੇ ਦੇ ਕੋਆਪਰੇਟ ਵਿਦ ਈਚ ਅਦਰ, ਉੱਤੋਂ ਸ਼ੱਕ ਕਰੀ ਜਾਣ ਜਿੱਥੋਂ ਤੱਕ ਮਿਨੋਰਟੀ ਦਾ ਤਲਕ ਹੈ, ਉਹ ਸਾਰਿਆਂ ਨੂੰ ਖਤਮ ਕਰਨਾ ਚਾਹੁੰਦੇ ਆ। ਆਰ ਐੱਸ ਐੱਸ ਦਾ ਉਹਦਾ ਨਾਂ ਭੁੱਲ ਗਿਆ, ਉਹਨੇ ਕਿਹਾ ਵੀ ਇਹ ਫੈਨੀ, ਜੇ ਕਿਸੇ ਵੀ ਹਿੰਦੁਸਤਾਨ 'ਚ ਰਹਿਣਾ ਜਾਂ ਤਾਂ ਉਹ ਹਿੰਦੂ ਜਾਂ ਹਿੰਦੂਆਂ ਦਾ ਗੁਲਾਮ ਹੋ ਕੇ ਰਹਿ ਸਕਦਾ। ਬਾਲ ਠਾਕਰੇ ਕਹਿੰਦਾ, ਬਾਲ ਠਾਕਰੇ ਵੀ ਇੱਕ ਹੋਰ ਵੀ ਸੀ ਇਹਨਾਂ ਦਾ, ਬਾਲ ਠਾਕਰੇ ਦਾ ਚੇਲਾ ਕੋਈ, ਅਤੇ ਬਾਲ ਠਾਕਰੇ ਇਹੋ ਇੱਕ ਓਪਨਲੀ ਕਹਿੰਦੇ ਆ ਜੀ, ਬਿਲਕੁਲ। ਇਹ ਕਦੀ ਸਿੱਖ ਨੂੰ ਅਕਸੈਪਟੇਬਲ ਨਹੀਂ ਹੋ ਸਕਦਾ, ਅਤੇ ਮੁਸਲਮਾਨਾਂ ਨੂੰ ਨਹੀਂ ਹੋ ਸਕਦਾ, ਜੋ ਇਹਨੇ ਉਹ ਮੋਦੀ ਨੇ ਕੀਤਾ ਮੁਸਲਮਾਨਾਂ ਨਾਲ ਗੁਜਰਾਤ, ਦੈਟ ਵਾਜ਼ ਸੋ ਸੈਡ ਐਂਡ ਅਨਫੋਰਚੁਨੇਟ। ਔਰ ਉੱਥੇ ਉਹ ਆਈ ਥਿੰਕ ਇੱਕ ਪੁਲਿਸ ਵਾਲੇ ਨੇ ਕਿਹਾ
ਵੀ ਇਹਨਾਂ ਦੀ ਪ੍ਰੀ ਪਲੈਨ ਸੀ ਜੋ ਇਹਨਾਂ ਦਿੱਲੀ 'ਚ ਸਿੱਖਾਂ ਨਾਲ ਕੀਤਾ ਉਹ ਇਹਨਾਂ ਮੁਸਲਮਾਨਾਂ ਇੱਥੇ ਗੁਜਰਾਤ 'ਚ ਕੀਤਾ। ਬਿਲਕੁਲ ਸਹੀ। ਡਾਕਟਰ ਸਾਹਿਬ ਇਹ ਦੱਸੋ ਕਿ ਤੁਸੀਂ ਇਹ ਦੇਖਦੇ ਪਏ ਹੋ ਕਿ ਹਿੰਦੁਸਤਾਨ ਦੇ ਅੰਦਰ ਹਿੰਦੂ ਬ੍ਰਾਹਮਣ ਜਿਹੜਾ ਉਹ ਗੋ ਇੱਕ ਬੜਾ ਮਿਨੋਰਿਟੀ 'ਚ ਹੈ, ਲੇਕਿਨ ਉਹ ਆਪਣਾ ਬੜੀ ਇੱਕ ਹਿਕਮਤ ਅਮਲੀ ਦੇ ਨਾਲ ਆਪਣੀ ਇੱਕ ਬੜੀ ਪੋਲਿਸੀ ਦੇ ਨਾਲ ਮਤਲਬ ਬਹੁਤ ਸਾਰਿਆਂ ਨੂੰ ਉਹਨੇ ਜੋੜ ਕੇ ਰੱਖਿਆ ਔਰ ਬਲਕਿ ਇੱਕ ਦੂਸਰੇ ਨੂੰ ਜਿਹੜੇ ਤੁਸੀਂ ਹੈ ਉਹ ਤੁਹਾਨੂੰ ਇੱਕ ਦੂਸਰੇ ਨੂੰ ਲੜਾ ਦਿੰਦਾ ਕਿ ਤੁਸੀਂ ਆਪਸ 'ਚ ਲੜਦੇ ਰਹੋ, ਆਪੇ ਭਿੜਦੇ ਰਹੋ, ਹਿੰਦੂ ਵਾਲੇ ਪਾਸੇ ਕਿਸੇ ਦਾ ਧਿਆਨ ਨਾ ਜਾਏ। ਤੁਸੀਂ ਨਹੀਂ ਸੋਚਦੇ ਮਤਲਬ ਕਿ ਤੁਹਾਨੂੰ ਜਿੰਨੀ ਮਿਨੋਰਿਟੀਜ਼ ਇੱਥੇ ਇੰਡੀਆ 'ਚ ਹੈ ਨੇ ਮਤਲਬ ਹੈ ਉਹਨਾਂ ਮਿਨੋਰਿਟੀ ਨੂੰ ਬੈਠ ਕੇ ਇੱਕ ਫੈਸਲਾ ਕਰਨਾ ਚਾਹੀਦਾ ਹੈ ਤਾਂ ਕਿ ਸਟਰਗਲ ਕਰਨ ਵਾਸਤੇ ਤੁਹਾਨੂੰ ਇੱਕ ਅੱਛਾ ਪਲੇਟਫਾਰਮ ਮਿਲ ਜਾਏ। ਇਹ ਤੁਹਾਡੀ ਗੱਲ ਬਹੁਤ ਵਧੀਆ ਔਰ ਅਲਟੀਮੇਟਲੀ ਤੁਹਾਨੂੰ ਜਿਹੜੀ ਆ ਨੈਸੈਸਿਟੀ ਉਹਦੇ ਨਾਲ ਤੁਹਾਨੂੰ ਕੋਆਪਰੇਸ਼ਨ ਇੱਕ ਦੂਸਰੇ ਦੀ ਬਿਲਕੁਲ ਚਾਹੀਦੀ ਆ, ਲੇਕਿਨ ਇਹ ਸਾਡੀ ਇੱਕ ਖੁਸ਼ਕਿਸਮਤੀ ਜ਼ਰੂਰ ਸਿੱਖਾਂ ਦੀ ਵੀ ਮੈਜੋਰਟੀ ਸਿੱਖ ਸਾਡੇ ਪੰਜਾਬ 'ਚ ਰਹਿੰਦੇ ਆ, 67% ਸਿੱਖਾਂ ਦੀ ਪਾਪੂਲੇਸ਼ਨ ਪੰਜਾਬ 'ਚ ਆ, ਅਤੇ ਇਸ ਕਰਕੇ ਸਾਨੂੰ ਅਸੀਂ ਬਚੇ ਇਹਨਾਂ ਤੋਂ ਨਹੀਂ ਤਾਂ ਜਿਸ ਤਰ੍ਹਾਂ ਨਾਲ ਦਿੱਲੀ 'ਚ ਸਿੱਖ ਮਾਰੇ ਸੀ ਨਾ 20,000 ਉਦੋਂ ਇੰਦਰਾ ਗਾਂਧੀ ਨੂੰ ਮਾਰਨ ਤੋਂ ਬਾਅਦ ਇਹਨਾਂ ਮਾਰਿਆ ਸੀ ਦਿੱਲੀ ਦੇ ਸਰਾਊਂਡਿੰਗ ਬਾਕੀ ਇੰਡੀਆ ਦੇ ਸ਼ਹਿਰਾਂ 'ਚ, ਪੰਜਾਬ 'ਚ ਕੋਈ ਨਹੀਂ ਮਰਿਆ ਕਿਉਂਕਿ ਪੰਜਾਬ ਸਾਡੀ ਮੈਜੋਰਟੀ ਸੀ, ਉੱਥੇ ਆ ਕੇ ਜੇ ਚੂੰ ਚਾਂ ਕਰਨ ਤਾਂ ਅੱਗੋਂ ਪੈਂਦੇ ਆ, ਅਤੇ ਇਹ ਜਿਹੜੀ ਸਾਡੀ ਪੰਜਾਬ 'ਚ ਮੈਜੋਰਟੀ ਆ ਉਹਦਾ ਉਹਦੇ ਨਾਲ ਹੀ ਸਾਡਾ ਖਾਲਿਸਤਾਨ ਬਣਨਾ, ਕਿਉਂਕਿ ਇੰਡੀਆ ਬ੍ਰੇਕਅਪ ਹੋਇਆ ਸਾਡੀ ਮੈਜੋਰਟੀ ਕਰਕੇ ਸਾਡਾ ਉੱਥੇ ਰਾਜ ਬਣ ਜਾਣਾ। ਅੱਛਾ ਡਾਕਟਰ ਸਾਹਿਬ ਮੈਂ ਤੁਹਾਨੂੰ ਜ਼ਰਾ ਫਿਰ ਦੁਬਾਰਾ ਪਿੱਛੇ ਲੈ ਕੇ ਜਾਵਾਂਗਾ ਕਿ ਡਿਊਰਿੰਗ ਦ ਮੂਵਮੈਂਟ ਆਫ ਖਾਲਿਸਤਾਨ ਵੈਨ ਯੂ ਟ੍ਰਾਈ ਦ ਫ੍ਰੀਡਮ ਮੂਵਮੈਂਟ ਆਫ ਖਾਲਿਸਤਾਨ ਯੂ ਕੈਨ ਸੇ, ਔਰ ਉਦੋਂ ਉਹਨਾਂ ਨੇ ਇੰਡੀਆ ਨੇ ਕੀ ਕੀਤਾ ਸੀ, ਜਿਹੜੀ ਕਿ ਚੀਜ਼ਾਂ ਹੁਣ ਸਾਹਮਣੇ ਆ ਵੀ ਗਈਆਂ ਨੇ ਔਰ ਬੜੇ ਮੇਰੀ ਮੁਲਾਕਾਤ ਬੜੇ ਲਰਨਡ ਸਿੱਖਸ ਜਿਹੜੇ ਪ੍ਰੋਫੈਸਰ ਸੀ ਉਹਨਾਂ ਨਾਲ ਵੀ ਹੋਈ, ਉਹਨਾਂ ਨੇ ਵੀ ਇਹ ਡਿਸਕ੍ਰਾਈਬ ਕੀਤਾ, ਮੈਂ ਇੱਕ ਸਿਕਿਉਰਿਟੀ ਵਾਈਜ਼ ਉਹਨਾਂ ਦਾ ਨਾਂ ਨਹੀਂ ਲੈਣਾ ਚਾਹੁੰਦਾ ਇਸ ਲਈ ਕੋਈ ਇੰਡੀਆ 'ਚ ਨਹੀਂ ਬੈਠੇ, ਉਹਨਾਂ ਨੇ ਇਹ ਗੱਲ ਕਹੀ ਕਿ ਇੰਡੀਆ ਦੀ ਹਕੂਮਤ ਨੇ ਜਾਣ ਕੇ ਐਸੇ ਬੰਦੇ ਸਿੱਖ ਰੈਕਰੂਟ ਕੀਤੇ ਜੇਲ੍ਹਾਂ 'ਚੋਂ ਕੱਟ ਕੇ, ਜਿਹੜੇ ਬਦਮਾਸ਼ ਮਤਲਬ ਹੈ ਕ੍ਰਿਮੀਨਲ ਇਕੱਠੇ ਮਤਲਬ ਲੈਂਦੇ ਆ, ਔਰ ਤਾਂ ਕਿ ਫਿਰ ਉਹ ਰਾਤ ਨੂੰ ਸਿੱਖਾਂ ਉਹ ਮਤਲਬ ਖਾਲਿਸਤਾਨ ਮੂਵਮੈਂਟ ਦੇ ਜੈਲੇ ਬਣ ਕੇ ਜਾਂਦੇ ਸੀ ਔਰ ਉੱਥੇ ਜਾ ਕੇ ਉਹ ਮਤਲਬ ਉਸ ਮੂਵਮੈਂਟ ਨੂੰ ਬਦਨਾਮ ਕਰਨ ਵਾਸਤੇ ਉਹਨਾਂ ਨੇ ਡਾਕੇ ਵੀ ਮਾਰੇ ਔਰ ਬੇਇੱਜ਼ਤੀ ਵੀ ਕੀਤੀ। ਤਾਂ ਕਿਹਾ ਅਗਰ ਤੁਸੀਂ ਆਇੰਦਾ ਅਗਰ ਤੁਹਾਡੀ ਮੂਵਮੈਂਟ ਚੱਲਦੀ ਹੈ ਅਸੀਂ ਤਾਂ ਤੁਹਾਡੇ ਕੋਲ ਕੋਈ ਤਰੀਕਾਕਾਰ ਹੈ ਕਿ ਤੁਸੀਂ ਇਸ ਜਿਹੜੇ ਇੱਕ ਪਿਛਲੀ ਮੂਵਮੈਂਟ ਦੇ ਜਿਹੜੇ ਵੀਕ ਪੁਆਇੰਟਸ ਰਹਿ ਗਏ ਸੀ ਤੁਸੀਂ ਉਹਨਾਂ ਨੂੰ ਕਵਰ ਕਰ ਸਕੋ? ਵੇਖੋ ਜੀ ਹੁਣ ਇਹ ਚੀਜ਼ਾਂ ਨੋਨ ਆ, ਇਹਨਾਂ ਨੂੰ ਉਹ ਬਲੈਕ ਕੈਟਸ ਆਉਂਦੇ ਆ ਜਿਹੜੇ ਹੈਗੇ ਸੀ ਨਾ ਇਹ ਜੇਲ੍ਹਾਂ 'ਚੋਂ ਇਹਨਾਂ ਕ੍ਰਿਮੀਨਲ ਛੱਡੇ, ਜਿਹੜਾ ਬੰਦਾ ਕ੍ਰਿਮੀਨਲ ਹੁੰਦਾ ਉਹਦਾ ਕੋਈ ਦੀਨ ਮਾਨ ਤਾਂ ਹੁੰਦਾ ਨਹੀਂ ਜੀ, ਉਹਨਾਂ ਨੂੰ ਜੇਲ੍ਹ 'ਚੋਂ ਛੱਡਤਾ, ਨਾਲ ਉਹਨੂੰ ਕਹਿਤਾ ਜੋ ਮਰਜ਼ੀ ਕਰੋ ਤੁਹਾਨੂੰ ਪੂਰੀ। ਆਹ ਜਿਹੜਾ ਇੱਕ ਉੱਥੇ ਹੈਗਾ ਸੀ ਆਈ ਜੀ ਅਜ਼ਹਰ ਆਲਮ ਜੀ, ਉਹਨੇ ਇੱਕ ਆਪਣੀ ਆਲਮ ਸੈਨਾ ਬਣਾਈ ਸੀ, ਜਿੰਨੇ ਕ੍ਰਿਮੀਨਲ ਸੀ ਨਾ ਉਹਨੇ ਰਿਕਰੂਟ ਕੀਤੇ, ਉਹ ਪੁਲਿਸ ਅਫੀਸ਼ਲ ਸੀ ਅਤੇ ਉਹਨੇ ਆਲਮ ਸੈਨਾ ਬਣਾ ਕੇ ਸਾਰੇ ਜਿਹੜੇ ਗੰਦੇ ਕੰਮ ਉਹਨੇ ਉੱਥੋਂ ਕਰਵਾਏ, ਇਹਨਾਂ ਮੁਸਲਮਾਨ ਸੀ ਜੀ ਉਦੋਂ ਕਰਵਾ ਲਿਆ। ਅੱਛਾ ਡਾਕਟਰ ਸਾਹਿਬ ਇੱਕ ਗੱਲ ਹੋਰ ਵੀ ਸਾਹਮਣੇ ਆਈ ਹੈ, ਮੈਂ ਤੁਹਾਡੇ ਕੋਲੋਂ ਇਹਦੀ ਤਸਦੀਕ ਕਰਨਾ ਚਾਹੁੰਦਾ ਔਰ ਉਹਦੇ ਬਾਅਦ ਅਗਰ ਗੱਲ ਇਹ ਦਰੁਸਤ ਹੈ ਫਿਰ ਤੁਸੀਂ ਆਪਣੇ ਸਿੱਖ ਭਰਾਵਾਂ ਨੂੰ ਇਹਦੇ ਬਾਰੇ ਕੀ ਮਸ਼ਵਰਾ ਦਿਓਗੇ। ਗੱਲ ਇਹ ਵਾ ਕਿ ਉਹਨਾਂ ਨੇ ਇਹ ਦੇਖਿਆ ਕਿ ਵੀ ਜਿੱਥੇ ਤੁਸੀਂ ਗੱਲ ਕੀਤੀ ਕਿ ਪੰਜਾਬ 'ਚ ਸਿੱਖ ਮੈਜੋਰਿਟੀ 'ਚ ਨੇ ਜੀ, ਉਹਨਾਂ ਨੇ ਸਿੱਖਾਂ ਦੀ ਮੈਜੋਰਿਟੀ ਨੂੰ ਤਕਸੀਮ ਕਰਨ ਵਾਸਤੇ ਪਹਿਲੇ ਤਾਂ ਪੰਜਾਬ ਦੇ ਸੂਬੇ ਨੂੰ ਤਕਸੀਮ ਕੀਤਾ, ਉਹਦੇ 3 ਹਿੱਸੇ ਕਰ ਦਿੱਤੇ ਔਰ 3 ਹਿੱਸੇ ਕਰਨ ਦੇ ਬਾਅਦ ਫਿਰ ਉਹਨਾਂ ਨੇ ਇਹ ਕੀਤਾ ਕਿ ਸਿੱਖਾਂ ਨੂੰ ਮੋਸਟਲੀ ਸਕੈਡਰਡ ਕਰ ਦਿੱਤਾ, ਦੌੜਾ ਦਿੱਤਾ ਔਰ ਜਿਹੜੇ ਹੈ ਸੀ ਤੁਸੀਂ ਦੇਖੋ ਕਿ ਬਹੁਤ ਸਾਰੇ ਜਿਹੜੇ ਸਿੱਖ ਯੂਥ ਹੈਗਾ ਸੀ ਮਤਲਬ ਆਪਣੀ ਜਾਨਾਂ ਬਚਾ ਕੇ ਉਹ ਯੂਰਪ 'ਚ ਆ ਕੇ ਸੈਟਲ ਹੋ ਗਏ, ਇੱਥੇ ਜਿੱਥੇ ਤੁਸੀਂ ਬੈਠੇ ਹੋ ਇੰਗਲੈਂਡ ਅਮੈਰੀਕਾ ਵਾਲਾ ਸੈਟ ਸੈਟਲ ਹੋ ਗਏ ਔਰ ਫਿਰ ਉਹਨਾਂ ਨੇ ਕੀ ਕੀਤਾ ਮਤਲਬ ਮੇਰੇ ਯੂਥ ਹੈਗੇ ਮੈਂ ਮੇਰੇ ਦੇਖਣ 'ਚ ਆ ਰਿਹਾ ਹੈ ਕਿ ਉਹ ਮੁੜ ਕੇ ਥੋੜ੍ਹੇ ਜਿਹੇ ਜਿੱਥੇ ਜੋ ਸੈਟਲ ਹੋ ਗਏ ਉਹਨਾਂ ਨੇ ਫਿਰ ਆਪਣੇ ਮਾਂ ਪਿਓ ਭਰਾ ਦੂਜੇ ਰਿਸ਼ਤੇਦਾਰ ਉਹ ਬੁਲਾਉਣੇ ਸ਼ੁਰੂ ਕਰਤੇ, ਅਤੇ ਇਸ ਤਰ੍ਹਾਂ ਮੈਂ ਸੁਣਿਆ ਕਿ ਚੰਡੀਗੜ੍ਹ 'ਚ ਬੇਸ਼ੁਮਾਰ ਐਸੇ ਇਲਾਕੇ ਨੇ ਕਿ ਜਿੱਥੇ ਘਰਾਂ 'ਚ ਕੋਈ ਸਿੱਖ ਹੈ ਹੀ ਨਹੀਂ ਔਰ ਸਿਰਫ ਔਰਤਾਂ ਬੀਬੀਆਂ ਮਤਲਬ ਉੱਥੇ ਰਹਿ ਰਹੀਆਂ ਨੇ ਔਰ ਉੱਥੇ ਜਿਹੜੀ ਖਾਸ ਤੌਰ 'ਤੇ ਫਿਰ ਜਿਹੜੀ ਜ਼ਮੀਨਾਂ ਨੇ ਜਿਹੜੀ ਸਿੱਖ ਭਰਾਵਾਂ ਦੀਆਂ ਮਤਲਬ ਹੈ ਉਹਨੂੰ ਮਤਲਬ ਦੂਜੇ ਸੂਬੇ ਦੇ ਬਈਏ ਜਿਹੜੇ ਆ ਕੇ ਮਤਲਬ ਹੈ ਜਿਹਨੂੰ ਬਿਹਾਰੀ ਕਹਿੰਦੇ ਹੋ ਜਾਂ ਦੂਜੇ ਬੰਦੇ ਉਹ ਆ ਕੇ ਜ਼ਮੀਨਾਂ ਆਬਾਦ ਕਰ ਰਹੇ ਨੇ ਉਹਨਾਂ ਨੂੰ ਬਿਠਾਇਆ, ਅਤੇ ਆਸਤਾ ਆਸਤਾ ਉਹਨਾਂ ਦਾ ਪ੍ਰੋਗਰਾਮ ਇਹੀ ਹੈ ਕਿ ਵੀ ਇਹਨਾਂ ਜ਼ਮੀਨਾਂ 'ਤੇ ਇਹਨਾਂ ਬਿਹਾਰੀਆਂ ਨੂੰ ਕਬਜ਼ਾ ਕਰਾਤਾ ਜਾਏ। ਤੁਸੀਂ ਕੀ ਸਮਝਦੇ ਹੋ ਕਿ ਇਹ ਪਹਿਲੇ ਤਾਂ ਇਹ ਦੱਸੋ ਕਿ ਕਿਆ ਜਿਹੜੀ ਤੁਹਾਨੂੰ ਗਲਤ ਸੀ ਇਹ ਠੀਕ ਹੈ ਔਰ ਅਗਰ ਇਹ ਠੀਕ ਹੈ ਤਾਂ ਫਿਰ ਇਹਦਾ ਉਪਾਅ ਇਹਦਾ ਇਲਾਜ ਕੀ ਤੁਹਾਡੇ ਕੋਲ? ਦੇਖੋ ਜੀ ਹੁਣ ਉੱਥੇ ਪੰਜਾਬ ਪਾਪੂਲੇਸ਼ਨ ਓਵਰ ਪਾਪੂਲੇਸ਼ਨ ਇੰਡੀਆ 'ਚ ਹੈਗੀ ਹੈ ਜੀ, ਬਾਹਰ ਆਉਣ ਦਾ ਜਿਹੜਾ ਬਾਹਰਲੇ ਮੁਲਕ 'ਚ ਪ੍ਰਾਸਪੈਰਿਟੀ ਆ ਜੀ, ਉੱਥੇ ਹਰ ਇੱਕ ਦਾ ਜੀ ਕਰਦਾ ਵੀ ਅਸੀਂ ਬਾਹਰ ਜਾ ਕੇ ਆਪਣਾ ਆਪਣੀ ਜਿਹੜੀ ਇਕਨੋਮਿਕ ਸਿਚੁਏਸ਼ਨ ਹੈ ਉਹਨੂੰ ਬੈਟਰ ਕਰੀਏ। ਤੁਹਾਡੇ ਖਾਲਿਸਤਾਨ ਮੂਵਮੈਂਟ ਨੂੰ ਧੱਕਾ ਨਹੀਂ ਲੱਗਾ ਇਹਦੇ ਨਾਲ? ਨਹੀਂ ਉਹਦੇ ਨਾਲ ਉੱਥੇ ਬੜੇ ਸਿੱਖ ਨੇ, ਧੱਕਾ ਇਹਦੇ ਨਾਲ ਕੁਛ ਨਹੀਂ ਲੱਗ। ਹੁਣ ਮੈਂ 65 'ਚ ਆਪ ਇੰਡੀਆ ਤੋਂ ਆਇਆ ਸੀ ਜੀ, ਪੰਜਾਬ 'ਚ ਹੁਣ 65 'ਚ ਆਇਆ, ਇੱਥੇ ਆ ਕੇ ਪੜ੍ਹਿਆ, ਐੱਮ ਐੱਸ ਸੀ ਕੀਤੀ,
ਇੱਥੇ ਈਵਨ ਮੈਂ ਪਹਿਲਾਂ ਇੰਗਲੈਂਡ ਆਇਆ ਸੀ, ਇੱਥੇ ਜੋਰਡਨ ਹਿਲ ਕਾਲਜ ਆਫ ਐਜੂਕੇਸ਼ਨ, ਉੱਥੇ ਮੈਂ ਪੋਸਟ ਗ੍ਰੈਜੂਏਟ ਟੀਚਰ ਟ੍ਰੇਨਿੰਗ ਕੀਤੀ ਇੱਕ ਸਾਲ, ਫਿਰ ਮੈਂ ਹਾਈ ਸਕੂਲ ਸਾਇੰਸ ਅਤੇ ਮੈਥ ਪੜ੍ਹਾਇਆ ਇੱਥੇ ਈਸਟ ਹਿਲ ਬਰਾਈਟ, ਫਿਰ ਮੈਂ ਅਮੈਰੀਕਾ ਚਲੇ ਗਿਆ। ਉਦੋਂ ਇਮੀਗ੍ਰੇਸ਼ਨ ਜੇ ਤੁਸੀਂ ਟ੍ਰੇਨ ਟੀਚਰ ਤਾਂ ਕਨੇਡਾ ਦੀ ਦੇ ਦਿੰਦੇ ਸੀ, ਉਹ ਕਨੇਡਾ ਦੀ ਮੇਰੇ ਕੋਲ ਇਮੀਗ੍ਰੇਸ਼ਨ ਸੀ, ਮੈਂ ਉੱਥੇ ਕਨੇਡਾ ਗਿਆ, ਉੱਥੇ ਉਹਨਾਂ ਟੀਚਰ ਹਾਇਰ ਕਰ ਲਈ, ਮੈਂ ਵਿਹਲਾ ਸੀ, ਮੈਂ ਅਮਰੀਕਾ ਚਲੇ ਗਿਆ, ਉੱਥੇ ਐੱਮ ਐੱਸ ਸੀ ਜੁਆਇਨ ਕਰ ਲਈ, ਮੈਂ ਐੱਮ ਐੱਸ ਸੀ ਕੀਤੀ, ਫਿਰ ਮੈਂ ਕਿਹਾ ਹੁਣ ਐੱਮ ਐੱਸ ਸੀ ਕੀਤੀ ਪੀ ਐੱਚ ਡੀ ਵੀ ਕਰ ਲਓ, ਪੀ ਐੱਚ ਡੀ ਕਰ ਲਈ, ਉਹਦੇ ਨਾਲ ਫਿਰ ਬਾਕੀ ਸਾਰੇ ਜਿਹੜੇ ਕੰਮ ਆ। ਜਦੋਂ ਤੁਸੀਂ ਪੜ੍ਹ ਲਿਖ ਜਾਂਦੇ ਜੇ ਤਾਂ ਸਟੈਟਸ ਵੀ ਚੰਗਾ ਹੋ ਜਾਂਦਾ, ਆ ਜਿਹੜੀ ਆਪਣੀ ਏਡਸ ਵਾਇਰਸ ਆ ਉਹਦੇ ਜਿਹੜੇ ਫੁੱਟਪ੍ਰਿੰਟ ਆ ਉਹ ਮੈਂ ਆਇਡੈਂਟੀਫਾਈ ਪਹਿਲਾਂ ਕੀਤੇ ਸੀ ਵਿਦ ਬਾਗੈਲੋ, ਇਹ ਪੇਪਰ ਆ ਸਾਡਾ ਪ੍ਰੋਸੀਡਿੰਗ ਨੈਸ਼ਨਲ ਅਕੈਡਮੀ ਆਫ ਸਾਇੰਸਿਸ 'ਚ, ਔਲ ਖੰਡ ਗੈਲੋ ਪ੍ਰੈਜੈਂਸ ਆਫ ਵਾਇਰਸ ਰਿਲੇਟਡ ਜੀਨਸ ਇਨ ਹਿਊਮਨ ਟਿਊਮਰ ਟਿਸ਼ੂ, ਐਬਸੈਂਸ ਇਨ ਦੀ ਨਾਰਮਲ ਟਿਸ਼ੂ ਫਰੋਮ ਦੀ ਸੇਮ ਪੇਸ਼ੈਂਟ। ਔਰ ਜਿਹੜੀ ਸਵਾਈਨ ਫਲੂ ਵੈਕਸੀਨ, ਇਹਨਾਂ ਕੋਲ ਕੋਈ ਬੰਦਾ ਨਹੀਂ ਸੀ ਅਮਰੀਕਾ ਸਾਰੀ ਟੈਸਟ ਕਰਨ ਲਈ, ਉਹ ਜਦੋਂ ਵੈਕਸੀਨ ਬਣਾਈ ਉਹ ਬਣਾਈ ਸੀ ਆਂਡਿਆਂ 'ਚ, ਆਂਡਿਆਂ 'ਚ ਇੱਕ ਰਾਊ ਸਰਕੋਮਾ ਵਾਇਰਸ ਹੁੰਦੀ ਜਿਹੜੀ ਕੈਂਸਰ ਕਾਜ਼ ਕਰਦੀ ਚਿਕਨ 'ਚ, ਉਹ ਆਉਂਦੇ ਵੀ ਇਹ ਜੇ ਉਦੋਂ ਕੈਂਸਰ ਆਉਂਦੀ ਬੰਦਿਆਂ 'ਚ ਅਤੇ ਕਿਤੇ ਚਿਕਨ 'ਚ ਉਹ ਜਿਹੜਾ ਸਾਰਕ ਜੀਨ ਹੈ ਜਿਹੜਾ ਕੈਂਸਰ ਕਰਦਾ ਉਹ ਕਿਤੇ ਨਾਲ ਤਾਂ ਨਹੀਂ ਆ ਗਿਆ। ਉਹਨਾਂ ਫਿਰ ਮੈਨੂੰ ਕਿਹਾ ਵੀ ਤੂੰ ਇਹ ਸਾਨੂੰ ਟੈਸਟ ਕਰ ਦੇ, ਉਹ ਫਿਰ ਸਾਰਕ ਜੀਨ ਕੱਢਿਆ, ਉਹਨੂੰ ਰੇਡੀਓ ਐਕਟਿਵਲੀ ਲੇਬਲ ਕੀਤਾ, ਵੈਕਸੀਨ 'ਚ ਆਰ ਐੱਨ ਏ ਵਾਇਰਸ ਹੁੰਦੀ ਵੈਕਸੀਨ ਦੀ, ਇਹ ਜਿਹੜੀ ਸਵਾਈਨ ਫਲੂ ਸੀ ਉਹਦੇ 'ਚੋਂ ਆਰ ਐੱਨ ਏ ਕੱਢਿਆ, ਫਿਰ ਆਰ ਐੱਨ ਏ ਡੀ ਐੱਨ ਏ ਨਾਲ ਹਾਈਬ੍ਰਿਡਾਈਜੇਸ਼ਨ ਕੀਤੀ, ਉਹ ਫਿਰ ਨੈਗੇਟਿਵ ਰਿਜ਼ਲਟ ਆਏ, ਫਿਰ ਅਸੀਂ ਉਹ ਰਿਲੀਜ਼ ਕੀਤੀ। ਉਹ ਰਿਲੀਜ਼ ਕਰਨ ਤੋਂ ਪਹਿਲਾਂ ਸਾਡਾ ਬਿਊਰੋ ਦੇ ਡਾਇਰੈਕਟਰ ਨੇ ਆਪ ਟੀਕਾ ਲਵਾਇਆ, ਉਹਦੇ ਬਾਅਦ ਡਿਪਟੀ ਡਾਇਰੈਕਟਰ ਨੇ, ਫਿਰ ਮੇਰੇ ਲੈਬ ਚੀਫ ਨੇ, ਚੌਥਾ ਮੈਂ ਸੀ ਲਾਈਨ 'ਚ ਜਿਹਨੇ ਟੈਸਟ ਕੀਤੀ ਆ ਲੋਕਾਂ, ਉਹ ਟੈਲੀਵਾਈਸ ਸੀ ਸਾਰੇ ਵੀ ਇਹ ਸੇਫ ਆ ਇਹਨੂੰ ਕਰਵਾ ਲਓ, ਐਂਡ ਮਿਲੀਅਨਸ ਪੀਪਲ ਦੇ ਗਾਟ ਵੈਕਸੀਨੇਟਡ, 8-9 ਬੰਦੇ ਮਰ ਗਏ ਸੀ, ਸੇਵ ਦਾ ਲਾਈਵਸ, ਮਤਲਬ ਟੂ ਸੇਵ ਦਾ ਲਾਈਵਸ ਆਫ ਮਿਲੀਅਨਸ ਪੀਪਲ, ਲੇਕਿਨ 8 ਬੰਦੇ ਮਰ ਗਏ। ਜਨਰਲ ਸਰ ਇਹ ਤੁਹਾਡਾ ਬੜਾ ਬ੍ਰਿਲੀਅੰਟ ਤੁਹਾਡਾ ਮਤਲਬ ਐਜੂਕੇਸ਼ਨ ਦਾ ਕੈਰੀਅਰ ਹੈਗਾ ਮਤਲਬ, ਲੇਕਿਨ ਤੁਸੀਂ ਇਹ ਦੱਸੋ ਕਿ ਤੁਸੀਂ ਸਭ ਤੋਂ ਪਹਿਲਾਂ ਖਾਲਿਸਤਾਨ ਦੀ ਕਿਸ ਗੱਲ ਤੋਂ ਮੁਤਾਸਰ ਹੋਏ ਤੁਸੀਂ ਕਿਹਾ ਕਿ ਨਹੀਂ ਮੈਨੂੰ ਖਾਲਿਸਤਾਨ ਦੀ ਤਿਆਰੀ ਕਰਨੀ ਚਾਹੀਦੀ? ਜਿੱਦਣ ਇਹਨਾਂ ਦਰਬਾਰ ਸਾਹਿਬ 'ਤੇ ਹਮਲਾ ਕਰਤਾ ਕਿਤੇ ਸਿੱਖ ਨੂੰ ਰਾਤ ਨੀਂਦ ਆਈ? ਅੱਛਾ, ਵੀ ਕੁਡਨਟ ਸਲੀਪ, ਹਾਊ ਵੀ ਹੈਵ ਸਿਕਸ, ਜੇ ਹੁਣ ਤੁਹਾਡੇ ਕੋਲ ਮੱਕੇ 'ਤੇ ਜਾ ਕੇ ਹਮਲਾ ਕਰਦਾ ਪੀਏਂਗੇ ਮੁਸਲਮਾਨ, ਹਾਊ ਵੁੱਡ ਯੂ ਫੀਲ? ਡਾਕਟਰ ਸਾਹਿਬ ਤੁਹਾਨੂੰ ਇਹ ਪਤਾ ਹੈ ਕਿ ਜਦੋਂ ਖਾਲਿਸਤਾਨ ਜਦੋਂ ਗੋਲਡਨ ਟੈਂਪਲ 'ਤੇ ਇੱਥੇ ਜਦੋਂ ਹਮਲਾ ਹੋਇਆ ਇੱਥੇ, ਔਰ ਉੱਥੇ ਇੱਥੇ ਇੰਗਲੈਂਡ ਦੇ ਵਿੱਚ ਮਤਲਬ ਲੱਖਾਂ ਬੰਦੇ ਨੇ ਜਿਹੜਾ ਜਲੂਸ ਕੱਢਿਆ, ਹਾਂਜੀ ਹਾਂਜੀ, ਅਤੇ ਤੁਸੀਂ ਅੱਜ ਵੀ ਜਲੂਸ ਦੀ ਫੁਟਿੰਗ ਕੱਢ ਕੇ ਦੇਖੋ ਅਤੇ ਉਹਦੇ 'ਚ 70% ਮੁਸਲਮਾਨ ਤੁਹਾਡੇ ਗਲੇ ਲੱਗ ਕੇ ਰੋਣ ਡੇ ਮੁਸਲਮਾਨਾਂ ਨੂੰ। ਫਿਰ ਇਹ ਮੈਂ ਇੱਕ ਉਹਨਾਂ ਮੁਸਲਮਾਨਾਂ 'ਚ ਮੈਂ ਵੀ ਸਾਂ ਇੱਕ, ਜਦੋਂ ਮਤਲਬ ਇਹ ਰੌਲਾ ਪਿਆ, ਹਾਂਜੀ ਅਸੀਂ ਇਹ ਸਮਝਦੇ ਹਾਂ ਮਤਲਬ ਮੈਂ ਕਿਉਂਕਿ ਤੁਸੀਂ ਹੁਣ ਗੱਲ ਕਰਦੇ ਖਾਲਿਸਤਾਨ, ਮੈਂ ਇਸ ਹਵਾਲੇ ਤੁਹਾਨੂੰ ਦੱਸਣਾ ਪਿਆ ਕਿ ਬਾਬਾ ਗੁਰੂ ਨਾਨਕ ਸਾਹਿਬ ਜੀ ਮਤਲਬ ਸਾਡੇ ਪਾਕਿਸਤਾਨ ਦੇ ਅੰਦਰ ਹਲੇ ਵੀ ਮੋਸਟਲੀ ਸਿਰਫ ਪੰਜਾਬੀ ਨਹੀਂ ਬਲਕਿ ਬਹੁਤ ਸਾਰੇ ਲੋਕ ਉਹਨਾਂ ਨੂੰ ਇੱਕ ਸੂਫੀ ਬਜ਼ੁਰਗ ਸਮਝਦੇ ਹੈ, ਔਰ ਅਸੀਂ ਇਹ ਸਮਝਦੇ ਹਾਂ ਹਲੇ ਵੀ ਅਸੀਂ ਇਹ ਸਮਝਦੇ ਹਾਂ ਮਤਲਬ ਦੈਟ ਇਜ਼ ਅ ਫਨ, ਮਤਲਬ ਅਸੀਂ ਕਹਿੰਦੇ ਹਾਂ ਕਿ ਇਹ ਬਾਬਾ ਗੁਰੂ ਨਾਨਕ ਜੀ ਮਤਲਬ ਇਹ ਤੇ ਮੁਸਲਮਾਨਾਂ ਦੇ ਬੰਦੇ ਸੀ, ਇਹ ਰੱਬ ਦਾ ਬੜਾ ਸ਼ੁਕਰ ਹੋਇਆ ਕਿ ਇਹ ਪਾਕਿਸਤਾਨ ਰਹਿ ਗਏ ਜੰਮੇ ਜੀ, ਉੱਥੇ ਜੰਮੇ ਪਾਕਿਸਤਾਨ ਹੀ ਰਹਿ ਗਏ ਮਤਲਬ ਅਸੀਂ ਬਾਬਾ ਜੀ ਦਿੱਤੇ ਸਨ ਲੀਜ਼ ਦੇ ਉੱਤੇ ਸਿੱਖਾਂ ਭਰਾਵਾਂ ਨੂੰ, ਤੂੰ ਲੀਜ਼ ਦੇ ਦਿੱਤੇ ਸੀ ਤੂੰ ਉਹਨਾਂ ਨੇ ਮਲ ਮਾਰ ਕੇ ਬਹਿ ਗਿਆ ਸਾਡੇ ਕੋਲ ਖੋ ਕੇ ਲੈ ਗਏ, ਇਹ ਤੇ ਰੱਬ ਨੇ ਕੀਤਾ ਕਿ ਉਹ ਸਾਡੇ ਕੋਲ ਮਤਲਬ ਇੱਥੇ ਰਹਿ ਗਏ, ਮੜੀ ਵੀ ਰਹਿ ਗਈ, ਇਹਦੇ ਸਭ ਕੁਝ ਰਹਿ ਗਿਆ, ਤੇ ਉਹ ਬਾਬੇ ਮਰਦਾਨੇ ਦਾ ਸਫ਼ਰ ਤੇ ਬਾਲੇ ਦਾ ਸਫ਼ਰ ਤੇ ਸਾਰੇ ਸਫ਼ਰ ਹੈ ਗਏ। ਉਹਦੇ ਬਾਅਦ ਇਹੀ ਵਜ੍ਹਾ ਸੀ ਕਿ ਹਾਈਟ ਪਾਰਕ ਦੇ ਵਿੱਚ ਜਿਹੜੇ ਮੁਸਲਮਾਨ ਜਿਹੜੇ ਨੇ ਉਹ ਗਲੇ ਲੱਗ ਲੱਗ ਕੇ ਰੋਣ ਡੇ ਸੀ ਮਤਲਬ ਇਸ ਬਾਤ ਮਤਲਬ, ਹਾਂਜੀ, ਔਰ ਅੱਜ ਵੀ ਉਹ ਸਮਝਦੇ ਨੇ ਮੁਸਲਮਾਨ, ਤੇ ਅੱਜ ਵੀ ਇਹ ਸਮਝਦੇ ਨੇ ਜਦੋਂ ਖਾਲਿਸਤਾਨ ਦੀ ਤਾਰੀਖ ਚੱਲਦੀ ਹੈ ਤੇ ਖਾਲਿਸਤਾਨ ਦਾ ਕੋਈ ਬੰਦਾ ਜੋ ਮਾਰਿਆ ਜਾਂਦਾ ਤੇ ਅੱਜ ਵੀ ਮੁਸਲਮਾਨ ਇਹ ਸਮਝਦੇ ਜਿਵੇਂ ਉਹਨਾਂ ਦੇ ਹਿੱਕ 'ਚ ਗੋਲੀ ਵੱਜਦੀ ਮਤਲਬ, ਹਾਂਜੀ। ਤੁਸੀਂ ਇਹ ਦੱਸੋ ਕਿ ਕਿਆ ਬਹੁਤ ਸਾਰੇ ਬੰਦੇ ਮੈਨੂੰ ਐਸੇ ਸਿੱਖ ਮਿਲੇ ਨੇ ਜਿਹੜੇ ਕਿ ਹਿੰਦੁਸਤਾਨ ਦੇ ਅੰਦਰੋਂ ਮਤਲਬ ਇੱਥੇ ਆਉਂਦੇ ਨੇ ਤੇ ਉਹ ਇਹ ਸਵਾਲ ਕਰਦੇ ਨੇ, ਕਹਿੰਦੇ ਨੇ ਕਿ ਯਾਰ ਤੁਸੀਂ ਪਾਰਟੀਸ਼ਨ ਕਰਕੇ ਮਾੜਾ ਕੀਤਾ, ਤੁਸੀਂ ਪਾਰਟੀਸ਼ਨ ਨਾ ਕਰਦੇ ਅਸੀਂ ਇਕੱਠੇ ਦਿੰਦੇ, ਤੁਸੀਂ ਇਹਨਾਂ ਸਹਿਮਤ ਇਸ ਗੱਲ ਨੂੰ ਮਤਲਬ ਪਾਰਟੀਸ਼ਨ? ਗੱਲ ਇਹ ਵੀ ਜਿਹੜੀ ਉਦੋਂ ਪਾਰਟੀਸ਼ਨ ਹੋ ਗਈ ਆ ਨਹੀਂ ਸੀ ਹੋਣੀ ਚਾਹੀਦੀ, ਮੈਂ ਆਪ ਲੈਲਪੁਰੋਂ ਗਿਆ ਰਿਫਿਊਜੀ, ਹਾਂਜੀ, ਮੈਂ ਉਹਦਾ ਚੌਥੀ ਜਮਾਤ ਪਾਸ ਕਰ ਲਈ ਸੀ, ਮੈਨੂੰ ਸਾਰਾ ਪਤਾ ਜੋ ਕੁਛ ਹੋਇਆ, ਹਾਂਜੀ, ਇਟ ਵਾਜ਼ ਸੈਡ, ਵੀ ਹੈਵ ਸਫਰਡ, ਸਿੱਖਾਂ ਨੇ ਬਹੁਤ ਸਫ਼ਰ ਕੀਤਾ ਆ, ਜਿਹਨਾਂ ਕੋਲ ਜ਼ਿਆਦਾ ਜ਼ਮੀਨਾਂ ਸੀ ਉਹਨਾਂ 95% ਕੱਟ ਲਿਆ, 20% ਇਹਨਾਂ ਨੇ ਹਰ ਇੱਕ ਨੂੰ ਕੱਟ ਲਾ ਦਿੱਤਾ ਸੀ। ਲੇਕਿਨ ਡਾਕਟਰ ਸਾਹਿਬ ਤੁਸੀਂ ਹੁਣ ਇਹ ਕਹਿਣ ਡੇ ਹੋ ਮਤਲਬ ਕਿ ਵੀ ਅਗਰ ਸਿੱਖਾਂ ਦੀ ਆਪਣਾ ਮੁਲਕ ਹੁੰਦਾ ਤੇ ਗੋਲਡਨ ਟੈਂਪਲ ਤੇ ਹਮਲਾ ਨਾ ਹੁੰਦਾ, ਹਾਂਜੀ ਹਾਂ, ਤੁਸੀਂ ਨਹੀਂ ਸਮਝਦੇ ਕਿ ਮੁਸਲਮਾਨਾਂ ਨੇ ਉਸ ਵੇਲੇ ਬਾਬੇ ਕਾਇਦਾਂ ਦੀ ਕਿਆਦਤ ਵਿੱਚ ਜਿਹੜਾ ਕਿ ਬੜਾ ਹੀ ਅੱਛਾ ਫੈਸਲਾ ਕੀਤਾ ਕਿ ਆਪਣਾ ਬਕਰਮ ਮੁਲਕੋ ਨਾ ਲਿਆ? ਕਾਇਦੇ ਆਜ਼ਮ ਸਿਆਣਾ ਸੀ,
ਸਾਡਾ ਮਾਸਟਰ ਤਾਰਾ ਸਿੰਘ ਪਹਿਲੀ ਜਨਰੇਸ਼ਨ ਕਨਵਰਟ ਸੀ, ਉਹ ਬੇਵਕੂਫੀ ਕਰ ਗਿਆ, ਉਦੋਂ ਅਸੀਂ ਖਾਲਿਸਤਾਨ ਬਣਾ ਲੈਂਦੇ, ਕਿੱਡਾ ਸੌਖਾ ਕੰਮ, ਖਾਲਿਸਤਾਨ ਬਣਿਆ ਹੁੰਦਾ ਮੁਸਲਮਾਨਾਂ ਨਾਲ ਲੈ ਜਾਂਦੇ, ਚਲੋ ਜੀ ਆਪਾਂ ਭਰਾ ਹਾਂ ਇਕੱਠੇ ਰਹਿੰਦੇ ਹਾਂ, ਦੈਟ ਸ਼ੁੱਡ ਨਹੀਂ ਤਾਂ ਇੱਕ ਓਪਨ ਆਪਸ਼ਨ ਦਾ ਸੀ ਕਿ ਜੋ ਤੁਸੀਂ ਦਿਲ ਕਰਦਾ ਕਰ ਲਓ, ਕਨਫੈਡਰੇਸ਼ਨ ਕਰ ਲਓ, ਫੈਡਰੇਸ਼ਨ ਬਣਾ ਲਓ, ਬਿਲਕੁਲ ਬਣਾ ਲਓ, ਜੇ ਤੁਹਾਡਾ ਜੀ ਕਰੂ ਤੇ ਅੱਡ ਹੋ ਜਾਓ, ਤੁਹਾਡੇ ਕੋਲ ਡਿਫਾਈਨਡ ਏਰੀਆ ਤੁਸੀਂ ਰਹੋ ਜਿੱਥੇ ਰਹਿਣਾ, ਜਿੱਥੇ ਹੈਗੇ ਟ੍ਰਾਂਸਫਰ ਪਾਪੂਲੇਸ਼ਨ ਦੀ ਲੋੜ ਨਹੀਂ, ਲੈਂਡ ਲੌਕ ਸਟੇਟ ਨਹੀਂ ਬਣਾਉਣ ਦਿਆਂਗੇ ਤੁਹਾਨੂੰ, ਮਤਲਬ ਨਹੀਂ ਆਟੋਮੈਟਿਕਲੀ ਨਹੀਂ ਸੀ ਬਣਨੀ ਜਦੋਂ ਇਕੱਠੇ ਰਹਿੰਦੇ ਜੇ, ਜੀ ਜੀ, ਤੇ ਈਵਨ ਜਦੋਂ ਹੁਣ ਉੱਥੇ ਅਸੀਂ ਪੜ੍ਹਦੇ ਸੀ ਉੱਥੇ ਮੁਸਲਮਾਨ ਸਾਡੇ ਨਾਲ ਸੀ, ਸਿੱਖਾਂ ਦੇ ਪਿੰਡ ਮੁਸਲਮਾਨ, ਸਾਡੇ ਨੈਕਸਟ ਪਿੰਡ ਸੀ ਚਿਲਦਿਆਣੇ, ਉਹ ਉੱਥੇ ਮੁਸਲਮਾਨ ਸੀ, ਉਹਨਾਂ ਦਾ ਆਪਣਾ ਗੁਲਜ਼ਾਰ ਮੁਹੰਮਦ ਦਾ ਮੁੰਡਾ ਅਬਦੁਲ ਹੱਕ, ਉਹ ਮੇਰਾ ਜਮਾਤੀ ਹੈ, ਐਂਡ ਆਈ ਸਟਿਲ ਰਿਮੈਂਬਰ ਐਮ ਪੀ, ਮੇਰਾ ਜਮਾਤੀ ਸੀ ਉਹ, ਡਾਕਟਰ ਸਾਹਿਬ ਮੇਰਾ ਤਲਕ ਵੀ ਕਿਉਂਕਿ ਲਾਲਪੁਰ ਦੇ ਨਾਲ ਹੈ, ਮੈਂ ਵੀ ਉੱਥੇ ਹੀ ਪੈਦਾ ਹੋਇਆ, ਲਾਲਪੁਰ ਹੀ ਮਤਲਬ ਪੈਦਾ ਹੋਇਆ, ਔਰ ਅੱਜ ਵੀ ਉੱਥੇ ਪਾਕਿਸਤਾਨ ਦੀ ਸਰਕਾਰ ਨੇ ਉੱਥੇ ਪਾਕਿਸਤਾਨ ਦੇ ਫੈਸਲਾ, ਉਹਦਾ ਨਾਮ ਫੈਸਲਾਬਾਦ ਰੱਖਿਆ, ਲੇਕਿਨ ਉੱਥੇ ਜਿੰਨੇ ਵੀ ਮੁਹੱਲਿਆਂ ਦੇ ਗਲੀਆਂ ਦੇ ਜਿਹੜੇ ਨਾਂ ਹੈਗੇ ਉਹਨਾਂ ਨੇ ਤਬਦੀਲ ਕਰ ਦਿੱਤੇ, ਲੇਕਿਨ ਅੱਜ ਤੱਕ ਜਿਹੜਾ ਗੁਰੂ ਗੋਬਿੰਦਪੁਰਾ, ਗੁਰੂ ਨਾਨਕਪੁਰਾ, ਇਹ ਸਾਰੇ ਹਾਲ ਤੱਕ ਉੱਥੇ ਮੌਜੂਦ ਹੈਗੇ ਆ। ਔਰ ਮੈਂ ਤੁਹਾਡੇ ਦੋਸਤ ਦੇ ਨਾਲ ਤੁਹਾਨੂੰ ਇੱਕ ਵਾਕਿਆ ਛੋਟਾ ਜਿਹਾ ਸੁਣਾ ਦਿਆਂ, ਸਾਡੇ ਲਾਲਪੁਰ ਫੈਸਲਾਬਾਦ ਦੇ ਨਾੜਾਲਾ ਇੱਕ ਮਤਲਬ ਬੜਾ ਵੱਡਾ ਇਲਾਕਾ ਤੋਂ ਜਾਂਦੇ ਹੋ ਗਏ, ਉਹ ਨਾੜਾਲਾ ਅੱਡਾ ਸਾਡੀ ਜ਼ਮੀਨ ਸੀ। ਅੱਛਾ, ਉਸ ਨਾੜਲੇ ਤੇ, ਉਸ ਨਾੜਲੇ, ਅੱਜ ਉਸ ਨਾੜਲੇ ਤੇ ਇੱਕ ਗੁਰਦੁਆਰਾ ਸੀ ਬਣਿਆ, ਮਤਲਬ ਹੈ ਉਹ ਗੁਰਦੁਆਰਾ ਉੱਥੇ, ਉਹਦੇ ਨਾਲ ਬਾਬਾ ਰੋਸ਼ਨ ਸੀ, ਮਤਲਬ ਉੱਥੇ ਉਸ ਜ਼ਮੀਨ ਸੀ ਬਾਬੇ ਰੋਸ਼ਨ ਦੀ, ਨਾੜਵਾਲੇ ਅੱਡੇ ਕੋਲ ਬਾਬੇ ਰੋਸ਼ਨ ਦੀ ਜ਼ਮੀਨ ਤੇ, ਜਦੋਂ ਮੈਂ ਪਹਿਲਾ ਜੱਥਾ ਇੱਥੋਂ ਇੰਗਲੈਂਡ ਤੋਂ ਲੈ ਕੇ ਗਿਆ ਪਾਕਿਸਤਾਨ, ਕਿਉਂਕਿ ਤੁਹਾਨੂੰ ਪਤਾ ਹੈ ਕਿ ਪਾਕਿਸਤਾਨ 'ਚ ਸਿੱਖਾਂ ਦੇ ਵੀਜ਼ੇ ਬੰਦ ਸੀ, ਤੇ ਆਈ ਵਾਜ਼ ਦਾ ਫਸਟ ਪਰਸਨ ਜਿਹੜਾ ਕਿ ਮੈਂ ਗਵਰਨਮੈਂਟ ਲੈਵਲ ਦੇ ਡਾਇਲੋਗ ਕਰਕੇ ਤੇ ਮੈਂ ਵੀਜ਼ੇ ਸਾਡੇ ਸਿੱਖ ਭਰਾਵਾਂ ਦੇ ਖੁਲਵਾਏ, ਔਰ ਮੈਂ ਲੈ ਕੇ ਵੀ ਗਿਆ, ਤੁਹਾਨੂੰ ਇਲਮ ਹੋਵੇਗਾ ਮੈਂ ਜਿੱਥੇ ਇਹ ਸ਼ੁਰੂ ਕਰਾਂ, ਹੁਣ ਤਾਂ ਖੈਰ ਆਮ ਆ ਜਾ ਰਹੇ ਨੇ ਸਾਰੇ, ਹੁਣ ਕੁਛ ਨਹੀਂ, ਉਹਦੇ ਵਾਸਤੇ ਗੱਲ ਨਹੀਂ, ਜਿੰਨੇ ਆਉਣਾ ਆ ਜਾਓ, ਉਦੋਂ ਮੇਰੇ ਨਾਲ ਇੱਥੇ ਇੱਕ ਸਿੱਖ ਗਿਆ ਸੀ, ਮਤਲਬ ਮੈਂ, ਤੇ ਉਹ ਮਿਲਣ ਵਾਸਤੇ ਗਏ, ਮਤਲਬ ਉਹ ਉਸਦੇ ਨਾਲ ਦਾ ਸੀ, ਮਤਲਬ ਹਾਂਜੀ ਸਮਰਜੀਤ ਸਿੰਘ ਉਹਨਾਂ ਦਾ ਨਾਮ, ਮਤਲਬ ਇੱਥੇ ਇੰਗਲੈਂਡ ਹੀ ਹੁੰਦੇ, ਮਤਲਬ ਉਹ ਆਪਣੇ ਪੁੱਤਰ ਦੇ ਕੋਲ ਮਿਲਣ ਵਾਸਤੇ ਆਏ, ਤੇ ਉਹਨਾਂ ਨੂੰ ਮੈਂ ਲੈ ਕੇ ਗਿਆ ਉੱਥੇ, ਤੇ ਮੈਂ ਅੱਜ ਤੱਕ ਜ਼ਿੰਦਗੀ ਦੀ ਐਸੀ ਮਿਸਾਲ ਨਹੀਂ ਦੇਖੀ ਦੋਸਤੀ ਦੀ। ਉਸ ਜ਼ਮੀਨ ਉੱਥੇ ਉਹਨਾਂ ਨੇ ਸੜਕ ਬਣਾਉਣੀ ਸੀ ਗਵਰਨਮੈਂਟ ਨੇ, ਤੇ ਉਹ ਬਾਬੇ ਰੋਸ਼ਨ ਨੇ ਅੜ ਕੇ ਖਲੋ ਗਿਆ ਕਿ ਗੁਰਦੁਆਰਾ ਇਹ ਨਹੀਂ ਢੱਠੇਗਾ ਸੜਕ ਵਾਸਤੇ, ਮੈਂ ਇਹਨੂੰ ਨਹੀਂ ਢਾਣ ਢਾਣ ਦਿਆਂਗਾ, ਹਾਲਾਂਕਿ ਉਸ ਪਿੰਡ 'ਚ ਕੋਈ ਸਿੱਖ ਨਹੀਂ ਰਹਿ ਗਿਆ, ਕੋਈ 10-15 ਮੀਲ ਤੱਕ ਕੋਈ ਸਿੱਖ ਨਹੀਂ, ਬਲਕਿ 20 ਮੀਲ ਤੱਕ ਕੋਈ ਸਿੱਖ ਨਹੀਂ ਹੈਗਾ, ਰਹਿ ਕੋਈ ਨਹੀਂ ਗਿਆ। ਔਰ ਉਹ ਬਾਬਾ ਰੋਸ਼ਨ ਆਪਣੀ ਔਲਾਦ ਕੋਲੋਂ ਹਰ 6 ਮਹੀਨੇ ਬਾਅਦ ਰੰਗ ਸਫੈਦੀ ਵਗੈਰਾ ਉਹਨੇ ਉਂਝ ਰੱਖਿਆ ਸੀ, ਉਹ ਕਹਿੰਦਾ ਸੀ ਕਿਸੇ ਵੀ ਮੇਰਾ ਯਾਰ ਸਮਰਜੀਤ ਸਿੰਘ ਆ ਸਕਦਾ, ਉਹ ਮੈਨੂੰ ਕਹਿ ਕੇ ਗਿਆ ਸੀ ਕਿ ਤੂੰ ਇਹਦਾ ਧਿਆਨ ਕਰਨਾ, ਧਿਆਨ ਕਰਾਂ ਗੁਰਦੁਆਰੇ ਦਾ। ਹਾਂਜੀ, ਉਹ ਮੇਰੇ ਨਾਲ ਸਨ 87 ਦੇ ਅੰਦਰ ਜਦੋਂ ਸਮਰਜੀਤ ਸਿੰਘ ਹੋਰੀ ਗਏ ਉੱਥੇ, ਹਾਂਜੀ ਹਾਂਜੀ, ਤੇ ਉਹ ਬਾਬਾ ਰੋਸ਼ਨ ਦੀ ਅੱਖਾਂ ਕਮਜ਼ੋਰ ਹੋ ਗਈਆਂ ਸੀ, ਔਰ ਸਮਰਜੀਤ ਸਿੰਘ ਆਪਣੇ ਮਤਲਬ ਵਾਈਫ ਦੇ ਨਾਲ ਸਨ, ਤੇ ਜਦੋਂ ਉੱਥੇ ਪਹੁੰਚੇ ਤੇ ਸਮਰਜੀਤ ਸਿੰਘ ਤੇ ਉਹਨਾਂ ਦੀ ਵਾਈਫ ਬੜੇ ਇਮੋਸ਼ਨਲ ਹੋ ਗਏ ਵੇਖ ਕੇ ਉਸ ਜਗ੍ਹਾ ਨੂੰ, ਮਤਲਬ ਤੇ ਉਹਨਾਂ ਨੇ ਆਵਾਜ਼ ਮਾਰੀ ਬਾਬੇ ਰੋਸ਼ਨ ਨੂੰ, ਕਿਹਾ ਕਿ ਰੋਸ਼ਨਾ, ਤੇ ਉਹਨਾਂ ਨੇ ਮੈਂ ਜ਼ਿੰਦਗੀ ਜੀ ਹਿਸਟਰੀ ਭੁੱਲ ਨਹੀਂ ਸਕਦਾ, ਉਹਨਾਂ ਨੂੰ ਅੱਖਾਂ ਨਜ਼ਰ ਨਹੀਂ ਸੀ ਆਉਂਦਾ, ਤੇ ਉਹਨੇ ਆਪਣੇ ਕਮਰੇ ਵਿੱਚ ਉਹਨੇ ਕਿਹਾ ਸਮਰਜੀਤ ਦੀ ਆਵਾਜ਼ ਹੈ। ਤੁਸੀਂ ਨਹੀਂ ਸਮਝਦੇ ਕਿ ਵੀ ਹਾਲੇ ਤੱਕ ਐਸੀ ਦੋਸਤੀ ਦੀ ਨਾਦਰ ਮਿਸਾਲ ਮੁਸਲਮਾਨ ਤੇ ਸਿੱਖ ਦੇ ਦਰਮਿਆਨ ਹੈ, ਹਿੰਦੂ ਦੀ ਮੁਸਲਮਾਨ ਦੇ ਨਾਲ ਜਾਂ ਹਿੰਦੂ ਦੀ ਸਿੱਖ ਦੇ ਨਾਲ ਕੋਈ ਦੋਸਤੀ ਦਾ ਐਸਾ ਕੋਈ ਵਾਕਿਆ ਨਜ਼ਰ ਨਹੀਂ ਆਉਂਦਾ। ਨਹੀਂ, ਜੋ ਜਿਹੜਾ ਹੈ ਨਾ, ਜੋ ਕੁਛ ਪਹਿਲਾਂ ਹੈ ਸੀ ਨਾ, ਵੀ ਹਿੰਦੂ ਜੀ ਸਿੱਖਾਂ ਆਪਣਾ ਸਿੱਖ ਹਿੰਦੂਆਂ 'ਚੋਂ ਕਨਵਰਟ ਹੋਇਆ ਜੀ, ਇਹ ਵੈਸੇ ਕਈ ਵਾਰੀ ਨੁਕਸਾਨ 'ਚ ਵੀ ਬਲੈਸਿੰਗ ਹੁੰਦੀ ਹੈ ਜੀ। ਅਜੇ ਤੱਕ ਅਸੀਂ ਹਿੰਦੂ ਦਾ ਰਾਜ ਨਹੀਂ ਸੀ ਵੇਖਿਆ, ਔਰ ਹਿੰਦੂ ਅਸੀਂ ਪੁੱਟ ਖਾਂਦੇ ਵੇਖੇ ਸੀ ਤਾਂ ਉਹਨਾਂ ਨੂੰ ਬਚਾਉਂਦੇ ਰਹੇ ਹਾਂ, ਸਹੀ, ਹੁਣ ਅਸੀਂ ਹਿੰਦੂ ਦਾ ਰਾਜ ਵੇਖ ਲਿਆ ਵੀ ਇਹ ਕਿੰਨੇ ਜ਼ਾਲਮ ਨੇ, ਅਤੇ ਇਹ ਬੜਾ ਚੰਗਾ ਹੋ ਗਿਆ ਵੀ ਐਦੂਗਾ ਸਿੱਖ ਹਿੰਦੂ 'ਤੇ ਇਤਬਾਰ ਨਹੀਂ ਕਰੂਗਾ, ਐਂਡ ਵਿੱਚ ਇਹ ਬਲੈਸਿੰਗ ਅਲਟੀਮੇਟਲੀ ਸਿੱਖਾਂ ਨੇ ਖਾਲਿਸਤਾਨ ਲੈਣਾ ਹੀ ਲੈਣਾ, ਹੋਰ 4 ਸਾਲਾਂ ਨੂੰ ਮਿਲ ਜੂ, 5 ਨੂੰ ਮਿਲ ਜੂ, ਇੰਡੀਆ ਨੇ ਬ੍ਰੇਕਅਪ ਹੋਣਾ ਹੀ ਹੋਣਾ, ਇਹਨਾਂ ਦੀਆਂ ਆਪਣੀਆਂ ਕਰਤੂਤਾਂ ਕਰਕੇ ਉਹਨਾਂ ਨੇ ਸਾਡਾ ਨਹੀਂ, ਲੇਕਿਨ 30 ਲੱਖ ਸਿੱਖ ਅਸੀਂ ਬਾਹਰ ਬੈਠੇ ਹਾਂ, ਅਸੀਂ ਇਹਨਾਂ ਦੇ ਸ਼ਿਕੰਜੇ ਤੋਂ ਬਾਹਰ ਹਾਂ ਜੀ, ਪੜ੍ਹੇ ਲਿਖੇ ਵੀ ਹਾਂ, ਸਾਡੇ ਕੋਲ ਰਿਸੋਰਸਿਸ ਵੀ ਆ, ਸਾਡੇ ਕੋਲ ਮੀਡੀਆ ਦੀ ਐਕਸੈਸ ਵੀ ਆ, ਰੌਲਾ ਪਾਉਂਦੇ ਰੋਜ਼, ਅੱਜ 7 ਵਾਰੀ ਮੈਂ ਇੰਡੀਆ ਦੀ ਏਡ ਬੰਦ ਕਰਵਾਈ ਆ, US ਕਾਂਗਰਸ ਵੀ ਸਿੱਖਾਂ ਦੇ ਹਿਊਮਨ ਰਾਈਟ ਵਾਇਲੇਟ ਕਰਦੇ, ਦਲਿਤਾਂ ਦੇ ਕਰਦੇ ਆ, ਮੁਸਲਮਾਨਾਂ ਦੇ ਕਰਦੇ ਆ, 1500 ਸਟੇਟਮੈਂਟ ਹੈ ਅਮਰੀਕਾ ਦੀ ਕਾਂਗਰਸ 'ਚ ਵੀ, ਜੋ ਕੁਛ 84 ਤੋਂ ਲੈ ਕੇ ਹੁਣ ਤੱਕ ਸਾਡੇ 'ਤੇ ਹੋਇਆ ਨਾ, ਉਹ ਸਾਰਾ ਡਾਕੂਮੈਂਟਡ ਹੈ, ਹਿਸਟਰੀ ਸਾਡੀ ਪ੍ਰਜ਼ਰਵ ਹੈ, ਸਾਡੀ ਹਿਸਟਰੀ ਉੱਥੇ ਚੇਂਜ ਕਰਦੇ ਆ, ਇਸ ਕਰਕੇ ਜਿਹੜਾ ਬਾਹਰ ਦਾ ਸਿੱਖ ਆਇਆ
ਇਹ ਗੁਰੂ ਨੇ ਸਾਡੇ 'ਤੇ ਬਖਸ਼ਿਸ਼ ਕੀਤੀ, ਇਹ ਖਾਲਿਸਤਾਨ ਬਣਨਾ ਹੀ ਬਣਨਾ, 2 ਸਾਲ ਬਾਅਦ ਬਣ ਜੇ ਉਹਦਾ ਕੋਈ ਫਰਕ ਨਹੀਂ ਪੈਂਦਾ। ਈਵਨ ਹੁਣ ਤੁਸੀਂ ਆਪਣੀ ਹਿਸਟਰੀ ਵੇਖ ਲਓ, ਇੰਡੀਅਨ ਨੈਸ਼ਨਲ ਕਾਂਗਰਸ ਜਿਹ 'ਚ ਹਿੰਦੂ ਵੀ ਸੀ, ਮੁਸਲਮਾਨ ਵੀ ਸੀ, ਸਿੱਖ ਵੀ ਸੀ। ਜਦੋਂ ਇੰਡੀਅਨ ਨੈਸ਼ਨਲ ਕਾਂਗਰਸ ਬਣੀ ਮੁਹੰਮਦ ਅਲੀ ਜਿਨਾਹ ਵਿੱਚ ਹੀ ਸੀ ਔਰ ਮੌਲਾਨਾ ਆਜ਼ਾਦ ਸੀ ਵਿੱਚ, ਅਤੇ ਇਹਨਾਂ ਸਾਰਿਆਂ 87 ਤੋਂ 47-60 ਸਾਲ ਬਾਅਦ ਸਾਨੂੰ ਰਾਜ ਮਿਲਿਆ ਜੀ। ਅਤੇ ਅਸੀਂ ਤਾਂ ਕੰਮ ਹੀ ਸ਼ੁਰੂ 84 'ਚ ਕੀਤਾ, ਜੇ ਸਾਲ ਹੀ 26 ਹੋਏ ਔਰ ਅਸੀਂ ਬਹੁਤ ਨੇੜੇ ਪਹੁੰਚ ਗਏ। ਨਹੀਂ, ਰਸ਼ਾ ਵਿੱਚ ਕੋਈ ਸ਼ੱਕ ਨਹੀਂ ਕਿ ਕੌਮਾਂ ਦੀ ਜ਼ਿੰਦਗੀ 'ਚ 50 ਸਾਲ 100 ਸਾਲ ਕੋਈ ਜ਼ਿੰਦਗੀ ਨਹੀਂ ਹੁੰਦੀ, ਇੱਕੋ ਟਾਈਮ ਨਹੀਂ ਹੁੰਦਾ। ਲੈਟ ਡਾਕਟਰ ਸਾਹਿਬ, ਲੈਟ ਆਈ ਆਸਕ ਯੂ ਅਨਦਰ ਕੁਐਸਚਨ ਐਕਚੁਅਲੀ। ਆਈ ਜਸਟ ਹਰਡ ਬਟ ਨਾਟ ਹਰਡ ਬਟ ਐਕਚੁਅਲੀ ਵੈਰੀ ਰਿਲਾਇਬਲ ਸੋਰਸਿਸ ਐਕਚੁਅਲੀ ਯੂ ਕਮ ਟੂ ਨੋ ਮੀ ਦੈਟ ਦ ਹਿੰਦੂਜ਼ ਐਕਚੁਅਲੀ ਯੂ ਨੋ ਦੇ ਆਰ ਗੋਇੰਗ ਟੂ ਇੰਟੈਂਸਲੀ ਪੈਨੀਟ੍ਰੇਟ ਦ ਹਿੰਦੂਜ਼, converted Hindus become a Muslim, and they are going to divide the Muslim, divide the Sikhs. I mean, the Hindus actually know, they got the training in Sikh Gurdwaras. And Hindus have become Sikhs or Muslims? No, Hindu becomes Sikhs. Oh, I know that. We already know that Gurdwara Singh, who was shot by the Babar Khalsa, yeah, he was a convert. I mean, they made it a Rashtriya Sikh Sangat. They call it Rashtriya Sikh Sangat. They keep hair, they wear a turban, and their name is Rashtriya Sikh Sangat. In about 90 or 91, their previous leader, who is dead now, his name was Sundar Singh, he came to my office on Pennsylvania Avenue, I Street, and he came there, and I welcomed him because he looked like a Sikh with a turban, and ohne mainu kiya, ਤੁਸੀਂ ਪੰਜਾਬ 'ਚ ਆਪਾਂ ਖਾਲਿਸਤਾਨ ਕੀ ਬਣਾਉਣਾ, ਆਪਾਂ ਸਾਰੇ ਹਿੰਦੁਸਤਾਨ ਨੂੰ ਖਾਲਿਸਤਾਨ ਬਣਾਉਣਾ। ਉਦੋਂ ਮੈਨੂੰ ਪਤਾ ਨਹੀਂ ਸੀ ਵੀ ਇਹ ਰਾਸ਼ਟਰੀ ਸਿੱਖ ਸੰਗਤ ਹੈ ਕੀ ਆ। ਮੈਂ ਕਿਹਾ ਵੀ ਸਿੱਖ ਲੱਗਦਾ ਵੀ ਇਹੋ ਜਿਹੇ ਕਈ ਬੇਸਮਝ ਹੈਗੇ ਹੀ ਆ। ਮੈਂ ਕਿਹਾ ਭਾਈ ਸਾਹਿਬ, ਪਹਿਲਾਂ ਪੰਜਾਬ ਨੂੰ ਬਣਾ ਲਓ ਅਤੇ ਫਿਰ ਬਾਕੀ ਸੋਚ ਲਵਾਂਗੇ, ਜਿੱਥੇ ਸਾਡਾ ਮਜੋਰਟੀ ਆ ਉਹਨੂੰ ਤਾਂ ਲੈ ਲਓ। ਜੇ ਹੁਣ ਤੋਂ ਤੁਸੀਂ ਸਾਰੇ ਹਿੰਦੁਸਤਾਨ ਦੇ ਹੋ, ਤੁਸੀਂ ਹੈ ਕਿੰਨੇ ਕੁ ਜੇ, ਇਹ ਫਿਜ਼ੀਬਲ ਚੀਜ਼ ਨਹੀਂ ਗੀ, ਆਪਾਂ ਪਹਿਲਾਂ ਪੰਜਾਬ ਨੂੰ ਬਣਾ ਲਈਏ। ਇਹ ਇਹਨਾਂ ਸਾਡੇ 'ਚ ਇਨਫਿਲਟ੍ਰੇਸ਼ਨ ਰਾਸ਼ਟਰੀਆ ਸਿੱਖ ਸੰਗਤ ਦੀ ਕੀਤੀ ਆ, ਉਹ ਰੁਲਦਾ ਸਿੰਘ ਐਂਡ ਕੰਪਨੀ, ਲੇਕਿਨ ਸਿੱਖਾਂ ਨੂੰ ਉਹਨਾਂ ਦਾ ਪਤਾ ਲੱਗ ਗਿਆ, ਹੁਣ ਇਹ ਕੁਛ ਨਹੀਂ ਕਰ ਸਕਦਾ। ਸਭ ਵਨ ਥਿੰਗ ਐਕਚੁਲੀ ਯੂ ਨੋ, ਆਈ ਨਿਊ ਐਕਚੁਲੀ ਇਜ਼ ਅ ਵਨ ਹਿੰਦੂ ਪ੍ਰੋਫੈਸਰ, ਹੀ ਬਿਲੋਂਗ ਟੂ ਬਨਾਰਸ ਯੂਨੀਵਰਸਿਟੀ ਐਕਚੁਲੀ, ਹੀ ਮੈਟ ਮੀ ਹੇਅਰ ਐਂਡ ਹੀ ਡਿਡਨਟ ਨੋ ਦੈਟ ਆਈ ਐਮ ਮੁਸਲਿਮ ਐਕਚੁਲੀ। ਇਨ ਫੈਕਟ ਐਕਚੁਲੀ ਹੀ ਵਾਸ ਟੋਕਿੰਗ ਐਕਚੁਲੀ ਵਿਦ ਦਾ ਅਦਰ ਸਿੱਖਸ ਐਕਚੁਲੀ। ਐਂਡ ਤੁਸੀਂ ਵੇਖਣ ਨੂੰ ਸਿੱਖ ਲੱਗਦੇ ਜੋ ਹੈ ਯੂਅਰ ਬੀਅਰਡ। ਅੱਛਾ, ਮੈਂ ਬੀਅਰਡ, ਮਤਲਬ ਬਹਰਲ, ਮਤਲਬ ਇਹ ਤਾਂ ਤੁਹਾਨੂੰ ਪਤਾ ਮੈਂ ਕੌਣ ਹੈ, ਤੁਹਾਨੂੰ ਪਤਾ ਮੈਂ ਕੌਣ ਹੈ, ਮਤਲਬ ਬਾਹਰਲੇ ਨੂੰ ਲੱਗਦਾ। ਲੋਕਾਂ ਨੂੰ, ਲੋਕੀ ਮੈਨੂੰ, ਲੋਕੀ ਇਹ ਜ਼ਰੂਰ ਕਹਿੰਦੇ ਨੇ ਕਿ ਮੈਂ ਹੈ ਮੁਸਲਮਾਨ ਹਾਂ, ਸਿੱਖ ਮੈਂ, ਉਹ ਮੁਸਲਮਾਨ ਨੇ ਸਿੱਖਾਂ ਦਾ ਬੜਾ ਦੋਸਤ ਆ, ਇਹ ਮੇਰੇ ਬਾਰੇ ਉਹ ਮਸ਼ਹੂਰ ਹੈਗਾ। ਡਾਕਟਰ ਸਾਹਿਬ, ਮੈਂ ਵੇਖਿਆ ਕਿ ਉਹ ਸਿੱਖਾਂ ਨੂੰ ਇੰਸਟਰਕਸ਼ਨ ਦੇ ਰਿਹਾ ਸੀ, ਸ਼ੌਕਿੰਗ ਫੋਰ ਮੀ ਐਕਚੁਅਲੀ। ਮਤਲਬ ਉਹ ਕਹਿ ਰਿਹਾ ਸੀ ਕਿ ਗੱਲ ਸੁਣੋ, ਕਿ ਉਹ ਇੰਸਟਰਕਸ਼ਨ ਦੇ ਰਿਹਾ ਸੀ, ਮਤਲਬ ਉਹ ਕਹਿ ਰਿਹਾ ਸੀ ਕਿ ਵੀ ਤੁਸੀਂ ਇਸ ਤਰ੍ਹਾਂ ਫਲਾਂ ਫਲਾਂ ਗੁਰਦੁਆਰੇ ਜਾਓ, ਤੁਸੀਂ ਜਾ ਕੇ ਤੁਸੀਂ ਇਹ ਖੰਡ ਪਾਠ ਕਰੋ ਅਤੇ ਫਲਾਂ ਕਿਸਾਂ ਕਰੋ ਅਤੇ ਇਹ ਕਰੋ ਉਹ ਕਰੋ, ਔਰ ਇਹਨਾਂ ਨੂੰ ਜਿਹੜਾ ਰਾਹ ਹੈਗਾ ਉਹ ਇਹੀ ਦੱਸੋ ਕਿ ਤੁਸੀਂ ਸਾਡੇ 'ਚੋਂ, ਅਸੀਂ ਤੁਹਾਡੇ 'ਚੋਂ। ਔਰ ਇਸ ਤਰ੍ਹਾਂ ਬਹੁਤ ਸਾਰੇ ਸਿੱਖਾਂ ਨੂੰ ਉਹਨੇ ਗੁੰਮਰਾਹ ਕੀਤਾ। ਕਿਆ ਉਹਦੇ ਰੋਕ ਦੇ ਵਿੱਚ ਤੁਹਾਡੇ ਕੋਲ ਕੋਈ ਐਸਾ ਚੀਜ਼ ਹੈ ਵੀ ਕਿ ਤੁਸੀਂ ਗੁਰਦੁਆਰੇ 'ਚ ਜਾਂ ਕਿਸੇ ਲਿਟਰੇਰੀ ਤੌਰ 'ਤੇ ਜਾਂ ਅਕੈਡਮਿਕ ਤੌਰ 'ਤੇ, ਮਤਲਬ ਸਿੱਖਾਂ ਨੂੰ ਇਸ ਬਾਰੇ ਤੁਸੀਂ ਦੱਸ ਸਕੋ ਕਿ ਵੀ ਸਿੱਖ ਅਤੇ ਹਿੰਦੂ ਦੇ ਵਿੱਚ ਡਿਫਰੈਂਸ ਕੀ ਹੈਗਾ, ਔਰ ਮਤਲਬ ਅਸੀਂ ਜਿਸ ਤਰ੍ਹਾਂ ਅਸੀਂ ਮੁਸਲਮਾਨ ਕਹਿੰਦੇ ਕਿ ਅਸੀਂ ਇੰਟਾਇਰਲੀ ਇਹ ਡਿਫਰੈਂਟ ਰਿਲੀਜਨ ਹੈਗਾ, ਡਿਫਰੈਂਟ ਸਾਡਾ ਐਕਸੈਕਟ ਹੈਗਾ, ਉਹ ਸਭ ਚੀਜ਼ਾਂ ਹੈਗੀਆਂ। ਮਤਲਬ ਸਿੱਖ ਹਿੰਦੂ 'ਚ ਅਜੇ ਸਿੱਖ ਜਿਹੜਾ ਮੁਸਲਮਾਨ ਦੇ ਕਲੋਜ਼ ਰਿਹਾ, ਹਿੰਦੂ ਆ ਬੁੱਤ ਪੂਜਾ, ਬੁੱਤ ਦਾ ਪੁਜਾਰੀ, ਸਿੱਖ ਬੁੱਤ ਪੂਜਾ ਨਹੀਂ ਕਰਦੇ। ਤੋਹੀਦ ਪ੍ਰਸਤ ਹੈ, ਅਸੀਂ ਇੱਕ ਅਕਾਲ ਪੁਰਖ ਇੱਕ ਰੱਬ ਨੂੰ ਮੰਨਦੇ ਹਾਂ, ਜਿਹੜੇ ਮੁਸਲਮਾਨ ਤੁਸੀਂ ਅੱਲਾਹ ਕਹਿ ਲੈਂਦੇ, ਅਸੀਂ ਵਾਹਿਗੁਰੂ ਕਹਿ ਲੈਂਦੇ, ਪਰਮਾਤਮਾ ਕਹਿ ਦਿੰਦੇ, ਡਜ਼ਨਟ ਮੈਟਰ। ਹਿੰਦੂ ਹੈਗਾ ਆਈਡਲ ਵਰਸ਼ਿਪਰਸ, ਐਂਡ ਦੇ ਹੈਵ ਮਲਟੀਪਲ ਗਾਡਸ, ਖਨੀ ਇਹਨਾਂ ਦਾ 33 ਕਰੋੜ ਦੇਵਤਾ ਗਿਆ ਜਾਂ ਦੇਰ ਆਰ ਮੋਰ ਦੇਵਤਾ ਦੈਨ ਦੀ ਪਾਪੂਲੇਸ਼ਨ ਆਫ ਕੋਈ ਵੀ ਸਿੱਖ ਜਿਹੜਾ ਵਿਦ ਲਿਟਲ ਕਾਮਨ ਸੈਂਸ, ਸਾਨੂੰ ਹੁਣ ਪਤਾ ਵੀ ਇਹ ਹਿੰਦੂ ਕੀ ਆ, ਜੇ ਕੀ ਚਾਹੁੰਦੇ, ਇਹ ਸਾਨੂੰ ਮਿਸਗਾਈਡ ਨਹੀਂ ਕਰ ਸਕਦਾ, ਅਤੇ ਇਹ ਨਾ ਸਾਨੂੰ ਹਿੰਦੂਇਜ਼ਮ 'ਚ ਲਿਆ ਸਕਦੇ ਆ।
ਇਹਨਾਂ ਠੀਕ ਹੈ ਰੁਲਦਾ ਸਿੰਘ ਹੋਣਾ ਉਹ ਪੱਗਾਂ ਬੰਨ ਲਈਆਂ ਰਾਸ਼ਟਰੀ ਸਿੱਖ ਸੰਗਤ ਬਣਾਈ ਉਹਦਾ ਵੀ ਪਤਾ ਲੱਗ ਗਿਆ ਉਹ ਜਿਹਨੇ ਉਹ ਸਿੱਖ ਰੁਲਦਾ ਸਿੰਘ ਸਿੱਖ ਸੀ ਜਿਹਨੂੰ ਜਾ ਕੇ ਠੋਕਿਆ ਸਿੱਖਾਂ ਨੇ ਕਿ ਤੂੰ ਸਾਡੇ ਨਾਲ ਕੀ ਬਦਮਾਸ਼ੀ ਕਰਨ ਡਿਆ ਐਂਡ ਦੇ ਗਾਟ ਰਿਡ ਆਫ ਹਿਮ ਔਰ ਇਸੇ ਤਰ੍ਹਾਂ ਹੁਣ ਉਸ ਰਾਸ਼ਟਰੀ ਸਿੱਖ ਸੰਗਤ ਨੂੰ ਪਤਾ ਲੱਗ ਗਿਆ ਉਹ ਬੜੇ ਫਨੈਟਿਕ ਹਿੰਦੂ ਨੇ ਔਰ ਉਹ ਸਿੱਖ ਬਣ ਗਏ ਆ ਔਰ ਇਹ ਇਹ ਬੜਾ ਬੜਾ ਇਹਨਾਂ ਦੀ ਆਈ ਮੀਨ ਇਨਫਿਲਟਰੇਸ਼ਨ ਦਾ ਇਹਨਾਂ ਦਾ ਇਹ ਤਰੀਕਾ ਸੀ ਬਟ ਸਿੱਖ ਨਾਓ ਨੋ ਇਟ ਦੇ ਗੈਟ ਰਿਡ ਆਫ ਦੈਮ ਹਰਿੰਦਰ ਸਾਹਿਬ ਮੈਂ ਫਿਰ ਤੁਹਾਨੂੰ ਦੁਬਾਰਾ ਉਸ ਕੁਐਸਚਨ ਲਿਆਵਾਂਗਾ ਕਿ ਤੁਸੀਂ ਅਸਲ ਵੇਖਦੇ ਪਏ ਹੋ ਇਹ ਤਾਂ ਤੁਸੀਂ ਮੰਨਦੇ ਹੋ ਕਿ ਸਿੱਖ ਖਾਲਿਸਤਾਨ ਮੂਵਮੈਂਟ 'ਚ ਉਹ ਉਨਾ ਉੱਨੀ ਮੁਤਹਰਕ ਨਹੀਂ ਰਹੀ ਉੱਨੀ ਮੂਵਮੈਂਟ ਨਹੀਂ ਰਹੀ ਮਤਲਬ ਜਿੰਨੀ ਕਿ ਪਹਿਲੇ ਸੀ ਤੋਂ ਕੁਛ ਸਾਲ ਪਹਿਲੇ ਵੇਖੋ ਜੀ ਔਰ ਤੁਸੀਂ ਤੁਹਾਡੇ ਕੋਲ ਕੀ ਐਸੇ ਐਵੀਡੈਂਸ ਕੀ ਤੁਸੀਂ ਦੱਸੋਗੇ ਮੇਰੇ ਸਵਾਲ ਦੇ ਜਵਾਬ 'ਚ ਮੈਂ ਤੁਹਾਨੂੰ ਕਹਿੰਦਾ ਕਿ ਨਹੀਂ ਤੁਸੀਂ ਕਹੋ ਤੁਸੀਂ ਸਾਬਤ ਕਰ ਸਕਦੇ ਹੋ ਕਿ ਨਹੀਂ ਤੁਸੀਂ ਕਹਿੰਦੇ ਹੋ ਕਿ ਨਹੀਂ ਹਲੇ ਵੀ ਮੁਤਹਰਕ ਹੈ ਹਲੇ ਵੀ ਮੂਵਮੈਂਟ ਚੱਲਦੀ ਪਈ ਹੈ ਹੁਣ ਤੁਸੀਂ ਮੈਨੂੰ ਜਾਣਦੇ ਜੇ ਜਾਣਦੇ ਕਿ ਨਹੀਂ ਜਾਣਦੇ ਜੀ ਜੀ ਕਦੀ ਮੇਰੀ ਜਿਹੜੀ ਕਮਿਟਮੈਂਟ ਹੈ ਖਾਲਿਸਤਾਨ ਲਈ ਕੋਈ ਉਹਦੇ 'ਚ ਵੇਖੀ ਡੇਵੀਏਸ਼ਨ ਵੀ ਮੈਂ ਹੁਣ ਖਾਲਿਸਤਾਨ ਲਈ ਢਿੱਲਾ ਪੈ ਗਿਆ ਜਾਂ ਆਈ ਹੈਵ ਡੇਵੀਏਟਡ ਫਰੋਮ ਸਰ ਮੈਂ ਇੰਡੀਆ ਦੀ ਗੱਲ ਕਰਨਾ ਮੈਂ ਐਕਚੁਅਲੀ ਆਈ ਨੈਵਰ ਡਾਊਟ ਅਬਾਊਟ ਯੂਰ ਲਾਇਲਟੀ ਅਬਾਊਟ ਦ ਖਾਲਿਸਤਾਨ ਬਟ ਆਈ ਐਮ ਜਸਟ ਟਾਕਿੰਗ ਅਬਾਊਟ ਦ ਇੰਡੀਅਨ ਵਿਲੇਜਸ ਇੰਡੀਅਨ ਸਪੈਸ਼ਲੀ ਦ ਪੰਜਾਬ ਇੰਡੀਅਨ ਪੰਜਾਬ ਈਸਟ ਪੰਜਾਬ ਨੂੰ ਆਈ ਆਈ ਐਗਰੀ ਜਿੱਥੇ 2.5 ਲੱਖ ਸਿੱਖ ਇਹਨਾਂ ਫੈਮਲੀਜ਼ ਵਾਈਪ ਆਊਟ ਕਰਦੀਆਂ ਜੀ ਉੱਥੇ ਇੰਨੇ ਅਮੀਰ ਨਹੀਂ ਲੋਕਾਂ ਆਪਣੀ ਰੋਟੀ ਵੀ ਕਮਾਉਣੀ ਆ ਜਿਹਦੇ ਨਾਲ ਲੇਕਿਨ ਅਜੇ ਵੀ ਅੱਜ ਉੱਥੇ ਪੰਜਾਬ 'ਚ ਕਰਾ ਲੈਣ ਵੀ ਸਾਨੂੰ ਤੁਹਾਨੂੰ ਖਾਲਿਸਤਾਨ ਚਾਹੀਦਾ ਕਿ ਨਹੀਂ ਚਾਹੀਦਾ ਜੀ ਸਿੱਖਸ ਵਿਲ ਓਵਰ 90% ਵਿਲ ਵੋਟ ਫੋਰ ਖਾਲਿਸਤਾਨ ਇਟਸ ਇਨ ਜਦੋਂ ਸਿੱਖ ਸਵੇਰੇ ਸ਼ਾਮ ਦੋਹਰਾ ਪੜ੍ਹਦਾ ਵੀ ਰਿਸਾਈਟ ਆਫਟਰ ਆਵਰ ਪ੍ਰੇਅਰ ਰਾਜ ਕਰੇਗਾ ਖਾਲਸਾ ਆਕੀ ਰਹਿ ਨਾ ਕੋਏ ਖੁਆਰ ਹੋਏ ਸਭ ਮਿਲੇਗੇ ਬਚੇ ਸ਼ਰਨ ਜੋ ਹੋਏ ਸਿੱਖ ਗੁਰੂ ਅੱਗੇ ਖਲੋ ਕੇ ਝੂਠ ਨਹੀਂ ਬੋਲ ਸਕਦਾ ਜੀ ਜੇ ਫਿਰ ਬੋਲਦਾ ਤਾਂ ਫਿਰ ਗੁਰੂ ਦਾ ਸਿੱਖ ਨਹੀਂ ਗਾ ਪ੍ਰੋਫੈਸਰ ਦਰਸ਼ਨ ਸਿੰਘ ਨੇ 4 ਸਾਲ ਪਹਿਲਾਂ ਕਿਹਾ ਸੀ ਵੀ ਜਿਹੜਾ ਸਿੱਖ ਖਾਲਿਸਤਾਨੀ ਨਹੀਂ ਗਾ ਉਹ ਗੁਰੂ ਦਾ ਸਿੱਖ ਹੀ ਨਹੀਂ ਗਾ ਐਂਡ ਇਹ ਹਰ ਬੰਦੇ ਨੂੰ ਇਸ ਗੱਲ ਦਾ ਪਤਾ ਵਾ ਮੈਂ ਪ੍ਰੈਸ ਰਿਲੀਜ਼ਾਂ 'ਚ ਦੇ ਕੇ ਉਹ ਸਾਡਾ ਫਾਰਮਰ ਜਥੇਦਾਰ ਵੀ ਸੀ ਅਕਾਲ ਤਖਤ ਦਾ ਉਹ ਰਾਗੀ ਵੀ ਬੜਾ ਵਧੀਆ ਉਹਨੂੰ ਸਿੱਖ ਧਰਮ ਦੀ ਮੁਲਾਕਾਤ ਹੈ ਵਾਕਫੀ ਤੇ ਆ ਐਂਡ ਹੀ ਇਜ਼ ਏ ਲਰਨਰਡ ਸਿੱਖ ਸਿੱਖ ਹੈ ਔਰ ਉਹਨੇ ਫਿਰ ਇਹ ਗੱਲ ਜਦੋਂ ਮੈਂ ਜਿਹੜਾ ਪ੍ਰੋਫੈਸਰ ਦਰਸ਼ਨ ਸਿੰਘ ਫਾਰਮਰ ਜਥੇਦਾਰ ਆਫ ਅਕਾਲ ਤਖਤ ਸੈਡ ਵੀ ਜੇ ਸਿੱਖ ਖਾਲਿਸਤਾਨੀ ਨੂੰ ਗੁਰੂ ਦਾ ਸਿੱਖ ਨਹੀਂ ਗਾ ਇਹ ਸਿੱਖ ਨੂੰ ਬੜਾ ਵੱਡਾ ਚੈਲੇਂਜ ਆ ਵੀ ਜੇ ਤੂੰ ਆਪਣੇ ਆਪ ਨੂੰ ਸਿੱਖ ਹੋਣਾ ਤਾਂ ਤੂੰ ਫਿਰ ਖਾਲਿਸਤਾਨੀ ਆ ਅਤੇ ਜੇ ਤੂੰ ਖਾਲਿਸਤਾਨੀ ਨਹੀਂ ਤੂੰ ਸਿੱਖ ਨਹੀਂ ਗਾ ਅਤੇ ਕੋਈ ਵੀ ਸਿੱਖ ਇਹ ਗੱਲ ਐਕਸੈਪਟ ਨਹੀਂ ਕਰਦਾ ਮੈਂ ਸਿੱਖ ਨਹੀਂ ਗਾ ਡਾਕਟਰ ਸਾਹਿਬ ਮੈਂ ਤੁਹਾਨੂੰ ਇੱਕ ਹੋਰ ਪਾਸੇ ਤੁਹਾਨੂੰ ਪੁੱਛਣਾ ਚਾਹੁੰਦਾ ਤੁਹਾਡੀ ਰਾਏ ਕਿ ਤੁਸੀਂ ਦੇਖੋ ਕਿ ਐਕਚੁਅਲੀ ਪਾਕਿਸਤਾਨੀ ਮੂਵਮੈਂਟ ਜਿਹੜੀ ਹੈ ਜਿਹੜੀ ਕਿ ਚਲਾਈ ਗਈ ਕਾਇਦ ਆਜ਼ਮ ਮੁਹੰਮਦ ਅਲੀ ਜਿੰਨਾ ਦੀ ਨਿਗਰਾਨੀ 'ਚ ਮਤਲਬ ਹੈ ਤੁਸੀਂ ਦੇਖੋ ਬੜੀ ਪੋਲੀਟੀਕਲ ਮੋਟੀਵੇਟਡ ਸੀ ਔਰ ਪੋਲੀਟੀਕਲ ਤੌਰ 'ਤੇ ਅੰਗਰੇਜ਼ ਨਾਲ ਗੱਲ ਹਿੰਦੂ ਨਾਲ ਗੱਲ ਮਤਲਬ ਕਾਇਦ ਆਜ਼ਮ ਨੇ ਦੋ ਸਰਕਾਰਾਂ ਨਾਲ ਜੰਗ ਕੀਤੀ ਮਤਲਬ ਲੇਕਿਨ ਮੇਜ਼ 'ਤੇ ਟੇਬਲ 'ਤੇ ਜੰਗ ਕੀਤੀ ਮਤਲਬ ਇੱਕ ਤਾਂ ਉਹਨੇ ਅੰਗਰੇਜ਼ ਦੇ ਨਾਲ ਮਤਲਬ ਪ੍ਰੇਮ ਕੀਤਾ ਗੱਲ ਕੀਤੀ ਮੁਦਾਖਲਤ ਕੀਤੇ ਦੂਸਰਾ ਉਹਨੇ ਹਿੰਦੂਆਂ ਦੇ ਨਾਲ ਮਤਲਬ ਕਿਹਾ ਉਹਨੇ ਇਹ ਸਾਬਤ ਕੀਤਾ ਕਿ ਨਹੀਂ ਟੂ ਨੇਸ਼ਨ ਥਿਊਰੀ ਮਤਲਬ ਉਹਨੇ ਕਿਹਾ ਕਿ ਨਹੀਂ ਸਾਡਾ ਤਾਂ ਇਹਨਾਂ ਦਾ ਤਲਕ ਕੋਈ ਨਹੀਂ ਹੈਗਾ ਅਸੀਂ ਹਰ ਪਾਸੋਂ ਵੱਖਰੇ ਹਾਂ ਔਰ ਐਸ ਫਾਰ ਐਸ ਮਾਈ ਨੌਲੇਜ ਮਤਲਬ ਸਿੱਖਾਂ ਦਾ ਵੀ ਇਹੋ ਹੀ ਟੂ ਨੇਸ਼ਨ ਥਿਊਰੀ ਜਿਹੜੀ ਆ ਚੱਲਦੀ ਸਿੱਖਾਂ ਦਾ ਵੀ ਜਦੋਂ ਤੁਸੀਂ ਇਹ ਕਹਿਤਾ ਕਿ ਵੀ ਅਸੀਂ ਤੌਹੀਦ ਪ੍ਰਸਤ ਹਾਂ ਜਿਵੇਂ ਮੁਸਲਮਾਨ ਤੌਹੀਦ ਪ੍ਰਸਤ ਹੈ ਅਸੀਂ ਇੱਕ ਰੱਬ ਨੂੰ ਮੰਨਦੇ ਹਾਂ ਔਰ ਹਿੰਦੂ ਜਿਹੜੇ 33 ਕਰੋੜ ਖੁਦਾ ਨੂੰ ਮੰਨਦੇ ਨੇ ਔਰ ਬਹੁਤ ਸਾਰੀਆਂ ਚੀਜ਼ਾਂ ਦੇ ਤੁਹਾਡੇ ਕਲਚਰਲੀ ਵੀ ਤੁਹਾਡਾ ਬੜਾ ਫਰਕ ਹੈਗਾ ਆਪਸ ਵਿੱਚ ਮਤਲਬ ਮਜ਼ਹਬ ਦਾ ਵੀ ਬੜਾ ਇੱਕ ਫਰਕ ਹੈਗਾ ਬਹੁਤ ਵੱਡਾ ਫਰਕ ਔਰ ਤੁਸੀਂ ਸਮਝਦੇ ਹੋ ਕਿ ਵੀ ਇਸ ਬਿਨਾ ਦੇ ਉੱਤੇ ਤੁਹਾਨੂੰ ਬੜਾ ਸਪਰੈਸ ਕਰਕੇ ਰੱਖਿਆ ਜਾ ਰਿਹਾ ਉਸ ਮਤਲਬ ਹਿੰਦੁਸਤਾਨ ਦੇ ਅੰਦਰ 2.5 ਲੱਖ ਸਿੱਖ ਮਾਰ ਜੀ ਜੀ ਬਿਲਕੁਲ ਸਾਡਾ ਉਹ ਵੱਡਾ ਘੱਲੂ ਘਰ ਆ ਜਿਹੜਾ ਇਹ ਆਪਣਾ 18th century 30,000 ਸਿੱਖ ਮਾਰਿਆ ਤੁਸੀਂ ਨਹੀਂ ਸਮਝਦੇ ਕਿ ਕਿਆ ਮਤਲਬ ਉੱਥੇ ਹਿੰਦੁਸਤਾਨ ਦੇ ਨਾਲ ਐਸੀ ਕੋਈ ਮੂਵਮੈਂਟ ਵੀ ਚੱਲਣੀ ਚਾਹੀਦੀ ਹੈ ਡੈਮੋਕਰੇਟਿਕ ਢੰਗ ਦੇ ਨਾਲ ਵੀ ਕਿਉਂਕਿ ਅਗਰ ਤੁਸੀਂ ਸਿੱਖ ਜਿਹੜੇ ਮੈਜੋਰਟੀ ਜੇ ਅਗਰ ਸਿੱਖ ਮੈਂਬਰ ਬਣ ਜਾਣ ਮਤਲਬ ਹੈ ਤਾਂ ਉਹ ਆਪਣੀ ਪੰਜਾਬ ਸਮਝ ਇੱਕ ਰੈਜ਼ੋਲੂਸ਼ਨ ਪਾਸ ਕਰ ਲੈਣ ਕਿ ਅਸੀਂ ਵੀ ਆਰ ਨਾਟ ਗੋਇੰਗ ਟੂ ਮੋਸਟ ਸਟੇ ਵਿਦ ਇੰਡੀਆ ਦੈਟਸ ਵਾਟ ਆਈ ਹੈਵ ਬੀਨ ਟੈਲਿੰਗ ਫਾਰ ਲੌਂਗ ਟਾਈਮ ਮੈਨੂੰ ਕਹਿੰਦੇ ਆ ਕਿ ਖਾਲਿਸਤਾਨ ਕਿਤਨਾ ਬਣੂ ਮੈਂ ਤੁਹਾਡਾ ਤਾਂ ਬਣਿਆ ਪਿਆ ਪੰਜਾਬ ਅਸੈਂਬਲੀ ਦੇ 118 MLA ਆ ਜੀ ਜਿਹਦਾ 74-80 ਸਿੱਖ ਨੇ ਲੇਕਿਨ ਅੱਜ ਤੱਕ ਕਿਸੇ ਨੇ ਮੂਵਮੈਂਟ ਖਾਲਿਸਤਾਨ ਦੀ ਕਿਸੇ ਨੇ ਚਲਾਈ ਉਹਨਾਂ 'ਚ ਉਹ ਇਹੋ ਹੀ ਨਾ ਪ੍ਰੋਬਲਮ ਪਹਿਲਾਂ ਤਾਂ ਇੰਨਾ ਜੇ ਕੋਈ ਮਾੜੀ ਜੀ ਗੱਲ ਕਰਦਾ ਸੀ ਉਹ ਜਿਹੜੀ 10 ਵਾਰੀ ਜਿਹੜੀ ਹੈਗੀ ਅਕਾਲੀ ਗਵਰਨਮੈਂਟ ਇਹਨਾਂ ਇੰਡੀਅਨ ਗਵਰਨਮੈਂਟ ਨੇ ਉਹਨੂੰ ਆਪਣਾ ਕੀ ਉਹਨਾਂ ਦੇ ਤੋੜਤੀ ਜੀ ਇਹ ਗਵਰਨਰ ਕਦੋਂ ਵੀ ਕੋਈ ਇਲੈਕਟਿਡ ਜਿਹੜੀ ਹੈਗੀ ਗਵਰਨਮੈਂਟ ਸਟੇਟ ਦੀ ਉਹਨੂੰ ਭੰਗ ਕਰ ਸਕਦਾ ਉਹਨੂੰ ਤੋੜ ਸਕਦਾ ਜੀ ਸੋ ਹੀ ਡਿਡ ਦੈਟ 10 ਟਾਈਮਸ ਪੰਜਾਬ 'ਚ ਇਹਨਾਂ ਅਕਾਲੀਆਂ ਦੀ 10 ਵਾਰੀ ਗਵਰਨਮੈਂਟ ਜਿਹੜੀ ਤੋੜੀ ਹੈ
ਜੀ ਲੇਕਿਨ ਇਹ ਜੇ ਫਰਜ ਕਰੋ ਹੁਣ ਅਕਾਲੀ ਕਰਨਗੇ ਗਵਰਨਰ ਉਸ ਵੇਲੇ ਕਰ ਦੂਗਾ ਲੇਕਿਨ ਇਹਦਾ ਕੋਈ ਫਰਕ ਨਹੀਂ ਪੈਂਦਾ ਅਕਾਲੀ ਇੱਕ ਵਾਰੀ ਰੈਜ਼ੋਲੂਸ਼ਨ ਕਰ ਦੇਣ ਪੰਜਾਬ ਅਸੈਂਬਲੀ 'ਚ ਕਿ ਸਾਨੂੰ 1947 ਤੋਂ ਲੈ ਕੇ ਹੁਣ ਤੱਕ ਹਿੰਦੁਸਤਾਨ ਦੀ ਸਰਕਾਰ ਨੇ ਸਾਨੂੰ ਜਸਟਿਸ ਨਹੀਂ ਦਿੱਤਾ ਇਹਨਾਂ ਜਿਹੜੇ ਸਾਡੇ ਨਾਲ ਪ੍ਰੋਮਿਸ ਕੀਤੇ ਉਹ ਨਹੀਂ ਨਾ ਕੀ ਅਪਕੀਪ ਕੀਤੇ ਗਾਂਧੀ ਨੇ ਸਾਨੂੰ ਆ ਕਿਹਾ ਨਹਿਰੂ ਨੇ ਸਾਨੂੰ ਆ ਕਿਹਾ ਸਿੱਖਸ ਵਿਲ ਹੈਵ ਏ ਗਲੋ ਆਫ ਫਰੀਡਮ ਇਨ ਨਾਰਥ ਵੈਸਟ ਪਾਰਟ ਆਫ ਇੰਡੀਆ ਇਹਨਾਂ ਫਰੀਡਮ ਦੀ ਬਜਾਏ ਸਾਡੇ ਦਰਬਾਰ ਸਾਹਿਬ 'ਤੇ ਹਮਲਾ ਕੀਤਾ ਅਤੇ ਇੰਨਾ ਸਾਡਾ ਇਹਨਾਂ ਨੁਕਸਾਨ ਕੀਤਾ ਅਸੀਂ ਹੁਣ ਆਪਣਾ ਮਜਬੂਰ ਹੋ ਗਏ ਹਾਂ ਖਾਲਿਸਤਾਨ ਡਿਕਲੇਅਰ ਕਰਨ ਦੇ ਕੀ ਕਰਨਗੇ ਸਾਨੂੰ ਇਹ ਕੁਛ ਵੀ ਨਹੀਂ ਕਰ ਸਕਦੇ ਔਰ ਬਾਹਰ ਇੰਨਾ ਸਿੱਖ ਬੈਠਾ ਇਹਨਾਂ ਦੇ ਗਲ 'ਚ ਅੰਗੂਠਾ ਦੇ ਦਿਆਂਗੇ ਡਾਕਟਰ ਸਾਹਿਬ ਇਹ ਦੱਸੋ ਕਿ ਸਭ ਤੁਸੀਂ ਕਹਿੰਦੇ ਬਾਹਰ ਤੁਸੀਂ ਬੈਠੇ ਹੋ ਤੁਸੀਂ ਇਹ ਦੱਸੋ ਕਿ ਉੱਥੇ ਜਿਹੜੀ ਮਿਨੋਰਿਟੀਜ਼ ਜਿਹੜੀਆਂ ਮੈਂ ਤਾਂ ਹਿੰਦੂ ਨੂੰ ਇੱਕ ਮਿਨੋਰਿਟੀ ਕਹਿੰਦਾ ਜਿਵੇਂ ਅੱਜ ਮੈਂ ਵਿਟੀ ਰਾਸ਼ਿਕ ਦਾ ਲੈਕਚਰ ਸੁਣਿਆ ਮਤਲਬ ਉੱਥੋਂ ਜੋ ਸਟੈਟਿਸਟਿਕਸ ਮੇਰੇ ਸਾਹਮਣੇ ਆਏ ਤੁਸੀਂ ਮੈਨੂੰ ਇਹ ਦੱਸੋ ਕਿ ਕਿਆ ਜਿਹੜੀ ਮਿਨੋਰਿਟੀਜ਼ ਨੇ ਜਿਹੜੀ ਕਿ ਮਿਲਾ ਕੇ ਸਾਰੀਆਂ ਮਤਲਬ 30% 35% ਬਣ ਜਾਂਦੇ ਮਤਲਬ ਮੈਂ ਔਰ ਸਾਰਿਆਂ ਨੇ ਤੁਸੀਂ ਦੇਖੋ ਕਿ ਕ੍ਰਿਸਚਨ ਦੇ ਨਾਲ ਵੀ ਹਿੰਦੂ ਦਾ ਜ਼ੁਲਮ ਹੁੰਦਾ ਚਰਚ ਛੱਡ ਦਿੱਤੇ ਨੰਨ ਛੱਡ ਦੀਆਂ ਫਾਦਰਾਂ ਨੇ ਛੱਡ ਤੇ ਉੱਥੇ ਇਲਾਕੇ ਦੇ ਇਲਾਕੇ ਮਾਰਦੇ ਬਸੇ ਹਾਂਜੀ ਇਸ ਤਰ੍ਹਾਂ ਹੀ ਉਹ ਮੁਸਲਮਾਨਾਂ ਦੇ ਨਾਲ ਵੀ ਕਸ਼ਮੀਰ ਦੇ ਦੇਖ ਲਓ ਕਿ 1,00,000 ਤੋਂ ਜ਼ਿਆਦਾ ਬੰਦਾ ਮਾਰਤਾ ਉੱਥੇ ਔਰ 6,000 ਤੋਂ ਜ਼ਿਆਦਾ ਮੁਸਲਮਾਨ ਔਰਤਾਂ ਨੂੰ ਬੇਆਬਰੂ ਕਰ ਦਿੱਤਾ ਹਾਂਜੀ ਇਸ ਤਰ੍ਹਾਂ ਹੀ ਸਿੱਖਾਂ ਦੇ ਨਾਲ ਵੀ ਇਹਨਾਂ ਨੇ ਇਸ ਤਰ੍ਹਾਂ ਕੀਤਾ ਤਾਂ ਕਿਆ ਤੁਸੀਂ ਇਹ ਨਹੀਂ ਸਮਝਦੇ ਕਿ ਜਿਹੜੀਆਂ ਜਿਹਨਾਂ ਨਾਲ ਜ਼ੁਲਮ ਹੋਇਆ ਇਹ ਸਾਰੇ ਇਕੱਠੇ ਇੱਕ ਜਗ੍ਹਾ ਹੋ ਜਾਣ ਮਤਲਬ ਹੋਣੇ ਚਾਹੀਦੇ ਆ ਕਿਆ ਤੁਸੀਂ ਇਹ ਦੱਸੋ ਕੋਈ ਕੋਸ਼ਿਸ਼ ਕੀਤੀ I tried with Dr. Fai. I mean to ਉਹਨਾਂ ਸਾਡੀ ਤਾਂ ਜੀ ਇੰਟਰਨੈਸ਼ਨਲ ਆਈ ਰਿਕੋਗਨਾਈਜ਼ ਹੋਈ ਹੈ 48 ਦਾ ਰੈਜ਼ੋਲਿਊਸ਼ਨ ਹੋਇਆ ਸਿੱਖਾਂ ਦਾ ਅਤੇ ਜੇ ਪਤਾ ਨਹੀਂ ਉੱਥੇ ਕੋਈ ਮੰਨਦਾ ਕਿ ਨਹੀਂ ਮੰਨਦਾ ਨਹੀਂ ਅਸੀਂ ਇਹਨਾਂ ਦੇ ਨਾਲ ਨਹੀਂ ਚੱਲਾਂ ਜਦੋਂ ਮੈਂ ਕਾਂਗਰਸ 'ਚ ਐਕਟਿਵ ਸੀ ਬੜਾ ਇਹਨਾਂ ਦੀ ਏਡ ਬੰਦ ਸਭ ਕੁਛ ਤੋਂ ਡੈਨ ਬਰਡਨ ਹੁੰਦਾ ਤੁਸੀਂ ਦੋਵੇਂ ਇਕੱਠੇ ਹੋ ਕੇ ਕਿਉਂ ਨਹੀਂ ਕਰਦੇ ਮੈਂ ਕਿਹਾ ਮੈਂ ਤਾਂ ਕਰਦਾ ਹੁਣ ਜੇ ਹੁਣ ਡਾਕਟਰ ਫਾਈ ਨਹੀਂ ਕਰਦਾ ਤਾਂ ਮੈਂ ਕਰ ਸਕਦਾ ਖਾਲਿਸਤਾਨ ਮੂਵਮੈਂਟ ਦੇ ਤੁਹਾਡੇ ਹੈ ਨੇ ਮਤਲਬ ਕਿਆ ਉਹਨਾਂ ਨੇ ਉੱਥੇ ਲੋਕਲ ਜਿਹੜੇ ਹੈ ਨੇ ਮਿਨੋਰਿਟੀਜ਼ ਉਹਨਾਂ ਦੇ ਹੈਡਸ ਨਾਲ ਕਦੀ ਗੱਲ ਕੀਤੀ ਸਿਮਰਨਜੀਤ ਸਿੰਘ ਮਾਨ ਨੇ ਪਿਛਲੇ ਸਾਲ ਇੱਕ ਉੱਥੇ ਜਗਰਾਉਂ ਲੁਧਿਆਣੇ ਜ਼ਿਲ੍ਹੇ 'ਚ ਕਾਨਫਰੰਸ ਕੀਤੀ ਜੀ 1,00,000 ਬੰਦਾ ਉੱਥੇ ਆਇਆ ਉੱਥੇ ਖਾਲਿਸਤਾਨ ਜ਼ਿੰਦਾਬਾਦ ਦੇ ਖੂਬ ਨਾਅਰੇ ਲੱਗੇ ਵੀ ਸਾਨੂੰ ਆਪਣਾ ਰਾਜ ਚਾਹੀਦਾ ਅਤੇ ਉਹ ਮੈਂ ਆਪਣਾ ਇਹਨਾਂ ਦੇ ਮੁਸਲਮਾਨ ਮਲੇਰਕੋਟਲੇ ਵੀ ਹੋ ਜਾਂਦਾ ਹੀ ਆਈ ਮੀਨ ਹੀ ਟਰਾਈ ਟੂ ਕੀਪ ਕੰਟੈਕਟ ਵਿਦ ਦੀ ਮੁਸਲਿਮ ਲੀਡਰਸ਼ਿਪ ਵਟ ਐਵਰ ਇਜ਼ ਦੇਅਰ ਪੰਜਾਬ ਦਾ ਅਨੁਭਵ ਬਹੁਤੇ ਮੁਸਲਮਾਨ ਹੈ ਨਹੀਂ ਸਵਾਏ ਮਲੇਰਕੋਟਲੇ ਦਾ ਹੁਣ ਥੋੜ੍ਹੇ ਥੋੜ੍ਹੇ ਜਾਣ ਲੱਗੇ ਆ ਡਾਕਟਰ ਸਾਹਿਬ ਤੁਸੀਂ ਇਸ ਗੱਲ ਨੂੰ ਸਮਝਦੇ ਨਹੀਂ ਮਤਲਬ ਮੈਂ ਕਿ ਬੀਂਗ ਕਿ ਪੰਜਾਬੀ ਕਲਚਰ ਮਤਲਬ ਮੈਂ ਗੱਲ ਕਰਨ ਲੱਗਾ ਅਸੀਂ ਜਦੋਂ ਜੱਥੇ ਵੇਖ ਕੇ ਨਾਰੇ ਵੇਖ ਕੇ ਖੁਸ਼ ਹੋ ਜਾਂਦਾ ਉਹਦੇ ਫਿਰ ਠੰਡੇ ਹੋ ਜਾਂਦਾ ਉਹਦੇ ਅੱਗੇ ਕਿਉਂ ਕੰਮ ਨਹੀਂ ਕਰਦੇ ਫਿਰ ਵੇਖੋ ਜੀ ਤੁਹਾਡੇ ਕੋਲ ਤਾਂ ਇੰਨੇ ਮੁਲਕ ਆ ਮੁਸਲਮਾਨਾਂ ਕੋਲ ਮੈਂ ਇੱਕ ਪੰਜਾਬੀ ਕਲਚਰ ਦੀ ਗੱਲ ਕਰਨ ਲੱਗਾ ਮੈਂ ਪੰਜਾਬੀ ਕਲਚਰ ਦੀ ਗੱਲ ਕਰਦਾ ਜੀ ਅਤੇ ਕਸ਼ਮੀਰ ਤੁਹਾਡਾ 60 ਸਾਲ ਹੋ ਗਏ ਤੁਹਾਨੂੰ ਉੱਥੇ ਕੁੱਟ ਖਾਂਦੇ ਆ ਹਾਂਜੀ ਬਿਲਕੁਲ ਸਿੱਖਾਂ ਕੋਲ ਕੋਈ ਮੁਲਕ ਨਹੀਂ ਗਾ ਜੀ ਸਾਡੇ ਕੋਲ ਕੋਈ ਮਦਦ ਕਰਨ ਵਾਲਾ ਨਹੀਂ ਐਵੇਂ ਲਿਪ ਸਿੰਪਥੀ ਭਾਵੇਂ ਕੋਈ ਦੇਵੇ ਕੋਈ ਪ੍ਰੋਪਰ ਮਦਦ ਕਰਨ ਵਾਲਾ ਨਹੀਂ ਨਹੀਂ ਤਾਂ ਜਿਸ ਤਰ੍ਹਾਂ ਮੈਂ ਦਰਬਾਰ ਸਾਹਿਬ 'ਤੇ ਹਮਲਾ ਕੀਤਾ ਕਿਤੇ ਉਦੋਂ ਹੀ ਪਾਕਿਸਤਾਨ ਮਾੜਾ ਜਿਹਾ ਹਮਲਾ ਕਿਤੇ ਕਰ ਦਿੰਦਾ ਸਾਰੇ ਪੰਜਾਬ ਨੇ ਉੱਠ ਕੇ ਇਹਨਾਂ ਦੇ ਗਲ ਪੈ ਜਾਣਾ ਸੀ ਦੇ ਡਿਡ ਨਾਟ ਡੂ ਇਟ ਜੀ ਪੋਜੀਸ਼ਨ ਕੀ ਹੈ ਹੁਣ ਪੋਜੀਸ਼ਨ ਜੇ ਕਿਤੇ ਹਮਲਾ ਹੋਏ ਅਤੇ ਮੈਂ ਪਾਕਿਸਤਾਨ ਪਹੁੰਚਾਉਂ ਅਤੇ ਨਾਲ ਅਪੀਲ ਕਰੂੰ ਸਾਰੇ ਸਿੱਖਾਂ ਨੂੰ ਰੇਡੀਓ 'ਤੇ ਸਿੰਘੋ ਮੌਕਾ ਜੇ ਖਾਲਿਸਤਾਨ ਆਜ਼ਾਦ ਕਰਾ ਲਓ ਤੁਸੀਂ ਸਭ ਤੁਸੀਂ ਸਮਝਦੇ ਹੋ ਕਿ ਇਸ ਵੇਲੇ ਦੋਨੋਂ ਪਾਵਰ ਜਿਹੜੀਆਂ ਨੇ ਉਹ ਐਟਾਮਿਕ ਵੈਪਨ ਦੇ ਕੋਲ ਹੈ ਡਿਟਰਡੈਂਟ ਉਹਨਾਂ ਦਾ ਕੋਲ ਹੈ ਤੁਸੀਂ ਸਮਝਦੇ ਹੋ ਕਿ ਅੱਜ ਦਾ ਕਦੀ ਇਹਨਾਂ ਦੋਵਾਂ ਦੇ ਅੰਦਰ ਕੋਈ ਜੰਗ ਦਾ ਕੋਈ ਇਮਕਾਨ ਹੈ ਨਹੀਂ ਕਿਉਂਕਿ ਮਿਊਚੁਅਲ ਡਿਸਟਰਕਸ਼ਨ ਆ ਹਾਂਜੀ ਪਾਕਿਸਤਾਨ ਮਾੜਾ ਆ ਪਾਕਿਸਤਾਨ ਨੂੰ ਯੂਜ਼ ਕਰਨਾ ਪਊ ਐਟਾਮਿਕ ਵੈਪਨ ਫਸਟ ਕਿਉਂਕਿ ਜਿਹਨੂੰ ਕੁੱਟ ਪੈਂਦੀ ਹੈ ਵੀ ਇਹ ਸਾਨੂੰ ਮਾਰ ਦੇਣਗੇ ਜੀ ਦੇ ਵਿਲ ਯੂਜ਼ ਇਟ ਜਦੋਂ ਇੱਕ ਵਾਰੀ ਯੂਜ਼ ਇੱਕ ਨੇ ਕੀਤਾ ਦੂਸਰੇ ਵੀ ਕਰਨਾ ਫਿਰ ਪਾਕਿਸਤਾਨ ਮਾੜਾ ਦਾ ਨਾ ਪਾਕਿਸਤਾਨ ਕੋਲ ਜ਼ਿਆਦਾ ਡਰਦੇ ਨੇ ਕਿ ਵੀ ਮਾੜਾ ਹੁੰਦੀ ਵੀ ਨਾ ਇਹ ਵੀ ਜ਼ਿਆਦਾ ਤਾਂ ਕੁਝ ਇਸਤੇਮਾਲ ਕਰ ਲਓ ਡਰਦੇ ਜ਼ਰੂਰ ਆ ਲੇਕਿਨ ਇਹ ਯੂਜ਼ ਪਹਿਲਾਂ ਪਾਕਿਸਤਾਨ ਹੀ ਕਰਨਾ ਕਿਉਂਕਿ ਉਹਨਾਂ ਕੋਲ ਆਰਮੀ ਬਹੁਤ ਜ਼ਿਆਦਾ ਪਾਕਿਸਤਾਨ ਕੋਲ ਥੋੜ੍ਹੀ ਆ ਪਾਕਿਸਤਾਨ ਉਹ ਮੈਂ ਮਾੜਾ ਇਸ ਕਰਕੇ ਕਹੀ ਨਾ ਵੀ ਤੁਹਾਡੇ ਨੰਬਰ ਥੋੜ੍ਹਾ ਆ ਉਹਨਾਂ ਦੀ ਆਰਮੀ ਬੜੀ ਜ਼ਿਆਦਾ ਨੰਬਰ ਉਹਨਾਂ ਦੇ ਮੁਲਕ ਵੱਡਾ ਕਰਕੇ ਰਿਸੋਰਸਿਸ ਬੜੇ ਆ ਅਤੇ ਜੇ ਤੁਸੀਂ ਨਾ ਤੁਹਾਡੇ ਕੋਲ ਐਟਾਮਿਕ ਵੈਪਨ ਹੁੰਦਾ ਤਾਂ ਹੁਣ ਤੱਕ ਇਹਨਾਂ ਤੁਹਾਡਾ ਕਸ਼ਮੀਰ ਛੱਡ ਕੇ ਸ਼ਾਇਦ ਪਾਕਿਸਤਾਨ ਵੀ ਲੈ ਲਈ ਤੁਹਾਨੂੰ ਪਤਾ ਪਾਰਲੀਮੈਂਟ 'ਚੋਂ ਦੇਣ ਲੱਗਾ ਸੀ ਸਟੇਟਮੈਂਟ ਅਡਵਾਨੀ ਜੀ ਅਡਵਾਨੀ ਕੀ ਪ੍ਰਾਈਮ ਮਿਨਿਸਟਰ ਦਾ ਕੀ ਨਾਂ ਸੀ ਉਹ ਜਿਹੜਾ ਪੋਇਟ ਆ ਅਟਲ ਬਿਹਾਰੀ ਵਾਜਪਾਈ ਹੀ ਵਾਸ ਗੋਇੰਗ ਟੂ ਗਿਵ ਅ ਸਟੇਟਮੈਂਟ ਵੀ ਹੁਣ ਸਾਡੇ ਕੋਲ ਐਟਾਮਿਕ ਵੈਪਨ ਹੋ ਗਿਆ ਅਸੀਂ ਕਸ਼ਮੀਰ ਲੈ ਲੈਣਾ ਜੀ ਜੀ ਉਦਣ ਹੀ ਕਿਤੇ ਤੁਸੀਂ ਉਹਦਾ ਕਰਤਾ ਐਕਸਪਲੋਸ਼ਨ ਅਡਵਾਨੀ ਭੱਜਿਆ ਗਿਆ ਉਹਦੇ ਕੋਲ
ਵੀ ਇਹ ਸਟੇਟਮੈਂਟ ਨਾ ਦੇਈ, ਉਹਨਾਂ ਵੀ ਐਕਸਪਲੋਰ ਕਰਤਾ ਜੀ ਜੀ ਐਟਾਮਿਕ, ਤੁਸੀਂ ਬਚ ਕੇ ਜੇ ਸ਼ੁਕਰ ਕਰੋ ਤੁਹਾਡਾ ਸਾਇੰਟਿਸਟ ਜਿਹੜਾ ਕਦੀਰ ਖਾਂ ਆ ਹਾਂਜੀ, ਉਹਦਾ ਰੋਜ਼ ਉਹਦੇ ਗੁਣ ਗਾਇਆ ਕਰੋ, ਗਾਉਂਦੇ ਉਹਦੇ ਗੁਣ ਗਾਉਂਦੇ ਆ ਆਪਣੇ ਕਾਇਦੇ ਆਦਮ ਤੋਂ ਬਾਅਦ ਇੱਕ ਬੰਦਾ, ਅਸੀਂ ਉਹਨੂੰ ਕਾਇਦੇ ਸਾਨੀ ਕਹਿੰਦੇ ਹਾਂ, ਅਸੀਂ ਉਹਨੂੰ ਕਾਇਦੇ ਬਾਅਦ ਕਾਇਦੇ ਤੋਂ ਨਹੀਂ ਮੰਨਦੇ, ਬਸ ਬਸ ਉਹ ਤੁਹਾਨੂੰ ਬਚਾ ਗਿਆ ਨਹੀਂ ਤਾਂ ਤੁਹਾਨੂੰ ਇਹਨਾਂ ਮਾਰ ਦੇਣਾ ਹੈ। ਅੱਛਾ ਅੱਛਾ ਡਾਕਟਰ ਸਾਹਿਬ, ਇਹ ਦੱਸੋ ਕਿ ਹੁਣ ਜਿਸ ਤਰ੍ਹਾਂ ਸਿੱਖ ਮਤਲਬ ਆਰਮੀ ਜਿਹੜੀ ਹੈ, ਮਤਲਬ ਆਰਮੀ ਚ ਇੰਡੀਆ ਦੀ ਆਰਮੀ ਜਿਹੜੇ ਸਿੱਖ ਜਰਨੈਲ ਜਾਂ ਦੂਜੇ ਵੀ ਹੈ, ਮਤਲਬ ਤੁਸੀਂ ਸਮਝਦੇ ਹੋ ਕਿ ਕਿਆ ਹਲੇ ਵੀ ਉਹਨਾਂ ਦੀ ਪ੍ਰਮੋਸ਼ਨ ਜਦੋਂ ਹੋਣ ਲੱਗਦੀ ਤਾਂ ਉਹਨੂੰ ਵੱਡੇ ਅਹੁਦਿਆਂ ਤੇ ਨਹੀਂ ਜਾਣ ਦਿੰਦੇ? ਨਾ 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 ਨਾ, ਤੁਹਾਨੂੰ ਪਤਾ 64 ਚ ਇਹਨਾਂ 7 ਸਿੱਖ ਜਰਨੈਲ ਮਾਰੇ ਸੀ ਕਸ਼ਮੀਰ ਚ ਹੈਲੀਕਾਪਟਰ ਦਾ ਐਕਸੀਡੈਂਟ ਕਰਕੇ। ਤੁਸੀਂ ਸਮਝਦੇ ਹੋ ਕਿ ਇੰਟੈਂਸ਼ਨਲੀ ਸੀ? ਓ ਯਾ, ਇੰਡੀਅਨ ਇੰਟੈਲੀਜੈਂਸ ਨੇ, ਇੰਦਰਾ ਗਾਂਧੀ ਨੇ ਮਰਵਾਇਆ ਪੀ ਇਹ ਮੈਨੂੰ ਪੈ ਜਾਣ। ਉਹਨਾਂ ਚ ਇੱਕ ਬਿਕਰਮ ਸਿੰਘ ਬੜਾ ਖਰ ਦਿਮਾਗ ਸੀ ਜਰਨੈਲ, ਅੱਛਾ ਉਹ ਕੁੱਟਦਾ ਸੀ, ਅਤੇ ਉਹਦੇ ਉਹੋ ਜਿਹੇ ਨੂੰ ਫੌਜ ਉਹਦੇ ਕੋਲ ਆ, ਅਤੇ ਇੰਦਰਾ ਗਾਂਧੀ ਨੂੰ ਪਤਾ ਹੈ ਵੀ ਇਹਨੇ ਪਤਾ ਨਹੀਂ ਕਿਹੜੀ ਵੇਲੇ ਸਾਨੂੰ ਪੈ ਜਾਣਾ, ਸਿੱਖਾਂ ਨਾਲ ਕੋਈ ਮਾੜੀ ਜਿਹੀ ਕਿਤੇ ਗੱਲਬਾਤ ਕਰਦੇ ਇਹਨਾਂ ਪੈ ਜਾਣਾ ਸੀ। ਇਹਨੇ 7 ਜਰਨੈਲ ਮਰਵਾ ਦਿੱਤੇ, ਉਹਦੇ ਵਿੱਚ ਕੋਈ ਹਿੰਦੂ ਵੀ ਹੋਣੇ 2-3 ਜੀ, 7 ਗਏ ਸੀ ਇੱਕ ਹੈਲੀਕਾਪਟਰ, ਜਿਹੜਾ ਇਹਨਾਂ ਨੂੰ ਜਾਣਾ ਨਹੀਂ ਚਾਹੀਦਾ। ਔਰ ਇਹ ਇਹ ਜਿਹੜੀ ਇਹਨਾਂ ਦੀ ਪਲੈਨ ਆ, ਇਹ ਜਿਹੜੀ ਬ੍ਰਾਹਮਣ ਦਾ ਹੀ ਸੋਚ ਆ ਨਾ, ਇਹ ਇਹ ਬਹੁਤ ਪਹਿਲਾਂ ਸੋਚਦੇ ਆ, ਅਤੇ ਸਾਡੇ ਸਿੱਖ ਤਾਂ ਸੋਚਦੇ ਜਦੋਂ ਕੁੱਟ ਪੈਣ ਲੱਗਦੀ ਫਿਰ ਇਹਨਾਂ ਨੂੰ ਹੋਸ਼ ਆਉਂਦੀ ਹੈ। ਅੱਛਾ, ਅਤੇ ਅਸੀਂ ਆ ਜਿਹੜਾ ਨਹੀਂ, ਉਦੋਂ ਪਾਕਿਸਤਾਨ ਖਾਲਿਸਤਾਨ ਲਿਆ ਆਜ਼ਾਦੀ ਵੇਲੇ, ਗਲਤੀ ਕਰ ਲਈ, ਲੇਕਿਨ ਇਹਦੇ ਸੈਕੰਡਰੀ ਜਿਹੜੇ ਬੈਨੀਫਿਟ ਆ, ਇਹਦੇ ਨਾਲ ਸਾਡਾ ਹਿੰਦੂ ਅਤੇ ਸਿੱਖ ਦਾ ਪਰਮਾਨੈਂਟ ਸਾਡੀ ਜਿਹੜੀ ਡਿਵੀਜ਼ਨ ਹੋ ਗਈ ਹੈ। ਨਹੀਂ ਤਾਂ ਸਾਡੇ ਉਹ ਆ ਜਿਹੜੇ ਲੀਡਰ ਸੀ, ਆ ਜਿਹੜੇ ਸ਼ਹਿਰੀ ਸਿੱਖ ਅਜੇ ਵੀ ਆ, ਅੱਧੇ ਅੰਕ ਦੇ ਜਿਹੜੇ ਰਿਸ਼ਤੇਦਾਰ ਉਹ ਮੋਨੇ ਵੀ ਹਿੰਦੂ ਵੀ ਆ, ਸਹੀ ਉਹ ਜਿਹੜੀ ਬਿਜ਼ਨਸ ਕਮਿਊਨਿਟੀ ਆ ਉਹਨਾਂ ਦੀ ਰਿਸ਼ਤੇਦਾਰੀਆਂ ਅਜੇ ਵੀ ਹਿੰਦੂਆਂ ਨਾਲ ਆ, ਲੇਕਿਨ ਜਿਹੜਾ ਪਿੰਡ ਦਾ ਜੱਟ ਸਿੱਖ ਆ ਸਾਡੇ ਹਿੰਦੂ ਕਿਸੇ ਨਾਲ ਰਿਸ਼ਤੇਦਾਰੀ ਨਹੀਂ। ਅੱਛਾ ਡਾਕਟਰ ਸਾਹਿਬ, ਮੈਂ ਤੁਹਾਡਾ ਧਿਆਨ ਦਾ ਇੱਕ ਹੋਰ ਪਾਸੇ ਵੀ ਲੈ ਜਾਣਾ ਚਾਹੁੰਦਾ। ਇਫ ਯੂ ਰਿਮੈਂਬਰ ਐਕਚੁਅਲੀ ਜਸਟ ਕਪਲ ਆਫ ਈਅਰਸ ਅਗੋ ਇਨ ਦ ਛੱਤੀ ਸਿੰਘਪੁਰਾ ਇੰਸੀਡੈਂਟ ਹੈਪਨਡ, ਚੰਗੀ ਤਰ੍ਹਾਂ ਪਤਾ, ਔਰ ਛੱਤੀ ਸਿੰਘਪੁਰਾ ਜਿਹੜਾ ਇੰਸੀਡੈਂਟ ਹੋਇਆ ਸੀ ਤੁਹਾਨੂੰ ਯਾਦ ਹੋਏਗਾ ਕਿ ਮੈਨੂੰ ਆਵਾਜ਼ ਹੀ ਹੈ ਮਤਲਬ, ਔਰ ਮੇਰਾ ਖਿਆਲ ਹੈ ਕਿ ਪਹਿਲਾ ਜਿਹੜਾ ਰਿਐਕਟ ਅਸੀਂ ਕੀਤਾ ਸੀ ਇੱਥੇ ਬੈਠ ਕੇ ਮੁਸਲਮਾਨ ਸਿੱਖਾਂ ਨੇ ਬਹਿ ਕੀਤਾ ਸੀ, ਉਦੋਂ ਤੁਹਾਡੇ ਇੱਕ ਸਿੱਖ ਲੀਡਰ ਡਾਕਟਰ ਜਗਜੀਤ ਸਿੰਘ ਚੌਹਾਨ ਵੀ ਹੁੰਦੇ ਸੀ, ਔਰ ਯੂ ਰਿਮੈਂਬਰ ਐਕਚੁਲੀ ਮਤਲਬ ਸਾਰਾ ਵੈਸਟਰਨ ਮੀਡੀਆ ਪ੍ਰੈਸ ਆਇਆ ਸੀ ਉਦੋਂ, ਮਤਲਬ ਇਹ ਪ੍ਰੈਡਿਕਸ਼ਨ ਕੀਤੀ ਗਈ ਸੀ ਕਿ ਦੈਟ ਵਾਸ ਨਾਟ, ਉਹਨਾਂ ਦੇ ਕਲਿੰਟਨ ਦਾ ਦੌਰਾ ਸੀ ਉਦੋਂ ਅਮੈਰੀਕਨ ਕਲਿੰਟਨ ਦਾ, ਅਤੇ ਉਹਨਾਂ ਨੇ ਐਕਚੁਲੀ ਕੀਤਾ ਸੀ ਔਰ ਸਾਰਾ ਨੇ ਜਿਹੜੇ ਕਸ਼ਮੀਰੀ ਮੁਜਾਹਦੀਨ ਸੀ ਕਸ਼ਮੀਰੀਆਂ 'ਤੇ ਪਾ ਦਿੱਤਾ ਸੀ। ਲੇਕਿਨ ਉਹਦੇ ਬਾਅਦ ਜਦੋਂ ਉਹਦੀ ਇਨਵੈਸਟੀਗੇਸ਼ਨ ਹੋਈ, ਮਤਲਬ ਅਮੈਰੀਕਾ ਦੇ ਵੈਸਟਰਨ ਕੰਟਰੀਜ਼ ਨੇ, ਯੂਰਪੀਅਨ ਨੇ, ਉਹਨਾਂ ਨੇ ਕਿਹਾ ਕਿ ਉਹਦੀ ਇਨਵੈਸਟੀਗੇਸ਼ਨ ਕਰਾਓ, ਅਤੇ ਉਹਨਾਂ ਨੇ 3 ਬੰਦਿਆਂ ਦਾ ਬੋਰਡ ਬਣਾਇਆ। ਬੈਰੀ ਬਰਾਕ ਵੀ ਗਿਆ ਸੀ ਨਿਊਯਾਰਕ ਟਾਈਮ ਦਾ, ਉਹਨੇ ਕਿਹਾ ਕਿ ਇਹਨਾਂ ਇੰਡੀਅਨ ਨੇ ਜੀ ਨਹੀਂ, ਉਹ ਜਿਹੜਾ 3 ਇੰਡੀਆ ਨੇ ਖੁਦ ਜਿਹੜੀ ਇੱਕ ਟੀਮ ਬਣਾਈ ਸੀ ਇਨਵੈਸਟੀਗੇਸ਼ਨ ਵਾਸਤੇ, ਜਿਸ ਤੁਹਾਡੇ ਜਸਟਿਸ ਬੈਂਸ ਸੀ ਇੱਕ, ਮਤਲਬ ਔਰ ਇਸ ਤਰ੍ਹਾਂ ਤੁਹਾਡੇ ਇੱਕ ਸਿੱਖ ਜਰਨੈਲ ਸੀ ਉਹ ਵੀ ਸੀ, ਇੱਕ ਕ੍ਰਿਸਚਨ ਐਕਟੀਵਿਸਟ ਵੀ ਸੀ, ਮਤਲਬ ਉਹਦੇ 'ਚ ਉਹਨਾਂ ਨੇ ਜਨਰਲ ਨਰਿੰਦਰ ਸਿੰਘ ਹੋਣਾ ਜੀ, ਉਹਨਾਂ ਨੇ ਤਹਿਕੀਕ ਇਨਵੈਸਟੀਗੇਸ਼ਨ ਕੀਤੀ, ਅਤੇ ਇਨਵੈਸਟੀਗੇਸ਼ਨ ਕਰਨ ਦੇ ਬਾਅਦ ਉਹਨਾਂ ਨੇ 40 ਸਫ਼ੇ ਦੀ ਇੱਕ ਰਿਪੋਰਟ ਤਿਆਰ ਕੀਤੀ, ਜਿਹਦੇ 'ਚ ਉਹਨਾਂ ਨੇ ਇਹ ਸਾਬਤ ਕੀਤਾ ਕਿ ਇਹ ਇੰਡੀਆ ਦੀ ਰਾਹ ਨੇ ਕੀਤਾ। ਉਹ ਰਿਪੋਰਟ ਸਾਹਮਣੇ ਬਾਹਰ ਆ ਗਈ ਸੀ, ਅਤੇ ਉਹ ਬੜੀ ਰਿਪੋਰਟ ਸਾਹਮਣੇ ਆਈ, ਵੈਸਟ 'ਚ ਛਪੀ ਵੀ, ਇੱਥੇ ਬਹੁਤ ਸਾਰੀ ਕਾਪੀਆਂ ਹਲੇ ਵੀ ਉਹਦੀ ਮੌਜੂਦ ਨੇ, ਮਤਲਬ ਉਹਦੇ ਬਾਅਦ। ਲੇਕਿਨ ਤੁਸੀਂ ਉਹ ਫਸਟ ਰਿਐਕਸ਼ਨ ਸੀ ਜਿਹੜਾ ਜਦੋਂ ਛੱਤੀ ਸਿੰਘਪੁਰਾ ਦੇ ਬਾਅਦ, ਉਹ ਖਾਸ ਤੌਰ 'ਤੇ ਜੰਮੂ ਰਾਜੌਰੀ ਅਤੇ ਪਠਾਨਕੋਟ ਪਾਸੇ ਸਿੱਖਾਂ ਦਾ ਬੜਾ ਰਿਐਕਟ ਸੀ, ਉਹ ਨੈਚੁਰਲ ਰਿਐਕਟ ਸੀ, ਉਹ ਮੁਸਲਮਾਨਾਂ ਦੇ ਖਿਲਾਫ਼ ਸੀ, ਕਿਉਂਕਿ ਉਹ ਫੌਜੀ ਤੌਰ 'ਤੇ ਪ੍ਰੋਪਾਗੈਂਡਾ ਦੇ ਜ਼ੇਰੇ ਅਸਰ ਹੋ ਗਏ ਕਿ ਮੁਸਲਮਾਨਾਂ ਨੇ ਇਹ ਕੀਤਾ, 35 ਸਿੱਖ ਮਾਰ ਦਿੱਤੇ। ਮੈਂ ਤੁਹਾਡਾ ਕੁਐਸਚਨ ਮੇਰਾ ਇਹ ਹੈ ਸਾਰੀ ਇਸ ਰਾਈਟ ਦੇ ਵਿੱਚ, ਮਤਲਬ ਕਿ ਕੱਲ੍ਹ ਕਲਾਂ ਅਗਰ ਹਿੰਦੂ ਫਿਰ ਕੋਈ ਐਸਾ ਵਾਕਿਆ ਕਰ ਦਿੰਦਾ ਉੱਥੇ ਮੁਸਲਮਾਨਾਂ ਦੇ, ਕਿ ਮੁਸਲਮਾਨਾਂ ਦੀ ਦੋਸਤੀ ਅਤੇ ਸਿੱਖਾਂ ਦੀ ਜਿਹੜੀ ਮੁਸਲਮਾਨ ਸਿੰਘ ਦੀ ਦੋਸਤੀ ਫਰਕ ਪਾਉਣ ਵਾਸਤੇ, ਅਤੇ ਕਿਆ ਇਹਦਾ ਕੋਈ ਤੋੜ ਹੈ ਤੁਹਾਡੇ ਕੋਲ, ਮਤਲਬ ਕੋਈ ਇਹਦਾ? ਇਮੀਡੀਏਟਲੀ, ਬਿਕਾਜ਼ ਇੱਕ ਤਾਂ ਮੁਸਲਮਾਨ ਹੁਣ ਕਸ਼ਮੀਰ 'ਚ ਹੀ ਲੱਗ ਗਏ ਆ ਨਾ ਸਾਡੇ ਜੀ, ਅਤੇ ਟਾਈਮ ਹੈ ਹੁਣ, ਵੀ ਹੈਵ ਸੋ ਮੈਨੀ ਐਗਜ਼ੈਂਪਲਸ ਵੀ ਇਹ ਬਾਮਣ ਕਰਦੇ ਇਸ ਤਰ੍ਹਾਂ, ਐਂਡ ਦੈਟ ਕਾਇੰਡ ਆਫ ਸਿਚੁਏਸ਼ਨ ਵੀ ਵਿਲ ਇਮੀਡੀਏਟਲੀ ਥਿੰਕ ਅਬਾਊਟ ਇਟ ਐਂਡ ਇਨਵੈਸਟੀਗੇਟ ਬਿਫੋਰ ਯੂ ਟੇਕ ਐਨੀ ਐਕਸ਼ਨ ਡੈਫੀਨੇਟਲੀ। ਇਹ ਔਰ ਸਾਨੂੰ ਪਤਾ ਵੀ ਮੁਸਲਮਾਨ ਨੂੰ ਕੋਈ ਇਹਦੇ 'ਚ ਫਾਇਦਾ ਨਹੀਂ ਸਿੱਖਾਂ ਨੂੰ ਮਾਰਨ 'ਚ ਜੀ, ਮੁਸਲਮਾਨ ਤਾਂ ਆਪ ਕੁੱਟ ਖਾਂਦੇ ਆ, ਇਹ ਇਸੇ ਤਰ੍ਹਾਂ ਸਿੱਖ ਕੁੱਟ ਖਾਂਦੇ ਆ, ਜਿਹੜਾ ਕੁੱਟ ਖਾਂਦਾ ਤੁਹਾਡਾ ਦੁਸ਼ਮਣ ਦਾ ਦੁਸ਼ਮਣ ਦੋਸਤ ਜਿਸ ਤਰ੍ਹਾਂ ਆਪਾਂ ਕਹਿੰਦੇ ਹਾਂ, ਮੁਸਲਮਾਨ ਤਾਂ ਸਾਡੇ ਦੋਸਤ ਆ ਕਿਉਂਕਿ ਸਾਨੂੰ ਦੋਵਾਂ ਨੂੰ ਕੁੱਟ ਪੈਂਦੀ ਆ, ਕ੍ਰਿਸਚਨ ਸਾਡੇ ਦੋਸਤ ਉਹਨਾਂ ਨੂੰ ਵੀ ਕੁੱਟ ਪੈਂਦੀ ਆ, ਇਸ ਕਰਕੇ ਇਹਨਾਂ ਦੇ ਖਿਲਾਫ਼ ਇਹੋ ਜਿਹੀ ਗੱਲ ਕਰਨੀ। ਹੁਣ ਕੋਈ ਕ੍ਰਿਸਚਨ ਸਿੱਖ ਨੂੰ ਨਹੀਂ ਮਾਰਦਾ ਔਰ ਮੁਸਲਮਾਨ ਵੀ ਕੋਈ ਸਿੱਖ ਨੂੰ ਨਹੀਂ ਮਾਰਦਾ, ਇਹ ਇਹ ਗੱਲ ਹੁਣ
ਇਹ ਸੋਚਣਾ ਪਊ ਬੜੀ ਸੀਰੀਅਸਲੀ ਵੀ ਜੇ ਇਹੋ ਜਿਹੀ ਕੋਈ ਇੰਡੀਅਨ ਗੌਰਮੈਂਟ ਕਰੇ ਵੀ ਮੁਸਲਮਾਨ ਮਾਰ ਗਏ ਆ, ਸਿੱਖ ਸੋਚਣਗੇ 10 ਵਾਰੀ ਐਕਸ਼ਨ ਲੈਣਾ ਪਏਗਾ। ਇਹ ਮੈਂ ਤੈਨੂੰ ਇੱਕ ਕੁਐਸਚਨ ਸੁਸ ਕੀਤਾ, ਇਹਦਾ ਕਾਰਨ ਇਹ ਹੈ ਕਿ ਪਿਛਲੇ ਚੰਦ ਮਹੀਨੇ ਪਹਿਲੇ ਇਹ ਇੱਕ ਅਫਵਾਹ ਫੈਲੀ ਸੀ, ਬੜੀ ਤੇਜ਼ੀ ਨਾਲ ਅਫਵਾਹ ਫੈਲੀ ਸੀ ਕਿ ਕਸ਼ਮੀਰ ਦੇ ਅੰਦਰ ਜਿਹੜੇ ਸਿੱਖ ਹੈਗੇ ਨੇ ਉਹ ਜੀ ਮੁਸਲਮਾਨ ਕਿਸੇ ਗਰੁੱਪ ਨੇ ਉਹਨਾਂ ਨੂੰ ਮਤਲਬ ਧਮਕੀ ਦੇ ਦਿੱਤੀ ਹੈ ਕਿ ਅਗਰ ਤੁਸੀਂ ਜਾਂ ਤਾਂ ਕਸ਼ਮੀਰ ਛੱਡ ਦਿਓ ਜਾਂ ਤੁਸੀਂ ਮੁਸਲਮਾਨ ਹੋ ਜਾਓ ਤਾਂ ਜਾਂ ਤੁਸੀਂ ਸਾਨੂੰ ਇੰਨੇ ਪੈਸੇ ਦਿਆ ਕਰੋ। ਇੰਨੇ ਮਤਲਬ ਇਹ ਪੈਸਿਆਂ ਵਾਲੀ ਗੱਲ ਹੋਈ ਸੀ ਤੁਹਾਡੇ ਇੱਧਰ ਅਫਗਾਨਿਸਤਾਨ ਲੱਗ ਜੀ, ਤੇ ਉਹਦੇ ਬਾਅਦ ਜਦੋਂ ਇਹ ਗੱਲ ਗਿਲਾਨੀ ਸਾਹਿਬ ਨੂੰ ਮਤਲਬ ਪਤਾ ਲੱਗਾ ਤੇ ਗਿਲਾਨੀ ਸਾਹਿਬ ਖੁਦ ਗਏ ਸਿੱਖਾਂ ਨੂੰ ਜਾ ਕੇ ਮਿਲਣ ਵਾਸਤੇ, ਮਤਲਬ ਕਹਿੰਦਾ ਕਿ ਸਾਨੂੰ ਤੁਸੀਂ ਦੱਸੋ। ਔਰ ਉਹਦੇ ਬਾਅਦ ਜਦੋਂ ਤਹਿਕੀਕ ਹੋਈ ਤੇ ਉਹਦੇ ਬਾਅਦ ਜਦੋਂ ਇਹ ਜਿਹੜਾ ਕੰਮ ਕਰਨ ਵਾਲਾ ਸੀ ਉਦੋਂ ਇੱਕ ਸਿੱਖ ਗ੍ਰੰਥੀ ਸੀ ਜਿਹੜਾ ਜਿਹਨੇ ਇਹ ਮੂਵਮੈਂਟ ਚਲਾਈ ਸੀ ਮਤਲਬ, ਤੇ ਜਦੋਂ ਉਹਨੂੰ ਫੜਿਆ ਤਾਂ ਸਿੱਖਾਂ ਨੇ ਹੀ ਮਤਲਬ ਜਿਹੜੇ ਲੋਕਲ ਸਿੱਖ ਸੀ ਉਹਨਾਂ ਨੇ ਉਹਨੂੰ ਫੜਿਆ ਤੇ ਪਤਾ ਲੱਗਾ ਕਿ ਇਹ ਐਕਚੁਅਲੀ ਹਿੰਦੂ ਹੈ, ਹਿੰਦੂ ਬਣ ਇਹਨਾਂ ਬਣੇ ਬੜੇ ਬਣਾ ਕੇ। ਹਾਂਜੀ, ਮੈਂ ਇਸ ਵਾਸਤੇ ਤੁਹਾਨੂੰ ਇਹ ਸਵਾਲ ਕੀਤਾ ਵਾ ਕਿ ਮਾਮਲਾ ਤਾਂ ਦਬ ਗਿਆ ਲੇਕਿਨ ਕੱਲ ਕਲਾ ਅਗਰ ਫਿਰ ਤੁਹਾਡਾ ਤੁਹਾਡੀ ਮਿਸਾਲ ਤੌਰ ਤੇ ਮੂਵਮੈਂਟ ਬੜੀ ਪੀਕ ਤੇ ਚੱਲਦੀ ਪਈ ਹੈ ਔਰ ਉਹ ਤੋਂ ਐਨ ਟਾਈਮ ਦੇ ਅਗਰ ਐਸਾ ਕੋਈ ਵਾਕਿਆ ਜੋ ਹਿੰਦੂ ਕਰ ਲੈਂਦਾ, ਜਦੋਂ ਤੁਸੀਂ ਕਹਿੰਦੇ ਹੋ ਕਿ ਆਲਰੇਡੀ ਮੇਰੀ ਮਿਸਾਲਾਂ ਮਸ਼ਹੂਰ ਨੇ, ਤੇ ਇਹਦਾ ਤੁਸੀਂ ਆਲਰੇਡੀ ਕੋਈ ਮਤਲਬ ਬੰਦੋਬਸਤ ਕਰਕੇ ਰੱਖਿਆ ਹੈ ਮਤਲਬ ਉੱਥੇ ਬੰਦੋਬਸਤ ਜਦੋਂ ਰਿਐਕਸ਼ਨ ਉਦੋਂ ਹੀ ਹੋ ਜਦੋਂ ਕੋਈ ਐਕਸ਼ਨ ਹੋ, ਲੇਕਿਨ ਸਾਨੂੰ ਇਹ ਪਤਾ 3 ਸਾਲ ਪਹਿਲਾਂ ਇੰਡੀਅਨ ਇੰਟੈਲੀਜੈਂਸ ਨੇ 2600 ਰਾਹ ਦਾ ਏਜੰਟ ਅਮਰੀਕਾ ਅਤੇ ਕੈਨੇਡਾ 'ਚ ਭੇਜਿਆ 2600 ਜੀ, ਜਿਹੜੇ ਮੈਂ ਕਿ ਮੇਰੇ ਰੰਗ ਦੀ ਕੇਸਰੀ ਪੱਕਾਂ ਬਣੀਆਂ, ਇਹਦਾ ਮਤਲਬ ਉਹ ਖਾਲਿਸਤਾਨੀ ਆ, ਸਾਡੇ ਗੁਰਦੁਆਰਿਆਂ ਦੀਆਂ ਕਮੇਟੀਆਂ 'ਚ ਵੜੇ ਆ, ਸਭ ਕੋਈ ਸਾਰਿਆਂ ਨੂੰ ਪਤਾ ਵੀ 2600 ਆਇਆ ਜੀ। ਇਹ ਗੁਰਦੁਆਰਿਆਂ 'ਚ ਉਹ ਲੜਾਈਆਂ ਵੀ ਕਰਾਉਂਦੇ ਆ, ਕੋਰਟਾਂ 'ਚ ਜਾਂਦੇ ਆ, ਉੱਥੇ ਸਿੱਖਾਂ ਦੇ ਗੁਰਦੁਆਰਿਆਂ ਦੇ ਪੈਸੇ ਖਰਾਬ ਹੁੰਦੇ ਆ, ਸਾਡੀ ਅਟੈਨਸ਼ਨ ਡੋਲਟ ਕਰਦੇ ਜਿਹੜੀ ਸਾਡੀ ਆਪਣੇ ਰਾਜ 'ਤੇ ਹੋਣੀ ਖਾਲਿਸਤਾਨ ਨੂੰ ਆਜ਼ਾਦ ਕਰਾਉਣ ਲਈ ਚਾਹੀਦੀ ਆ, ਲੇਕਿਨ ਗੌਰਮੈਂਟ ਹੁਣ ਸਾਰੀਆਂ ਕਰਦੀਆਂ। ਇਹਦਾ ਇਲਾਜ ਇਹੋ ਵੀ ਤੁਸੀਂ ਸਿਆਣੇ ਬਣੋ ਅਤੇ ਇਹਨਾਂ ਨੂੰ ਲਾਗੇ ਨਾ ਲੱਗਣ ਦਿਓ, ਲੇਕਿਨ ਇਨਫਿਲਟਰੇਸ਼ਨ ਇਹ ਸਰਕਾਰ ਨੇ ਕਰਨੀ ਕਰਨੀ ਆ, ਉਹਨੂੰ ਇਫੈਕਟਿਵ ਨਾ ਹੋਣ ਦਿਓ ਅਤੇ ਉਹਨੂੰ ਰੋਕ ਤੁਸੀਂ ਸਕਦੇ। ਅੱਛਾ ਡਾਕਟਰ ਸਾਹਿਬ, ਸਾਡੇ ਕੋਲ ਜਸਟ ਆਮ ਸੋਰੀ ਸ਼ਾਰਟ ਆਫ ਟਾਈਮ ਮਤਲਬ ਅਸੀਂ ਸਾਡਾ ਪ੍ਰੋਗਰਾਮ ਬਿਲਕੁਲ ਮੁਕੰਦ ਆ ਗਿਆ। ਡੂ ਯੂ ਲਾਈਕ ਟੂ ਕਨਵੇ ਐਨੀ ਮੈਸੇਜ ਆਈ ਮੀਨ ਟੂ ਦ ਸਿੱਖ ਯੂਥ ਆਰ ਜਸਟ ਫਰੈਂਡਸ਼ਿਪ ਆਫ ਸਿੱਖ ਐਂਡ ਮੁਸਲਿਮਸ ਐਂਡ ਓ ਡੈਫੀਨਿਟਲੀ ਡੂ ਯੂ ਲਾਈਕ ਟੂ ਕਨਵੇ ਮੈਸੇਜ ਓ ਯਾ ਬਿਲਕੁਲ ਸਿੰਪਲ ਐਂਡ ਮੇਰੀ ਸਾਰੇ ਸਿੱਖ ਭਰਾਵਾਂ ਨੂੰ ਖਾਸ ਕਰਕੇ ਨੌਜਵਾਨਾਂ ਨੂੰ ਵੀ ਇਹ ਬੇਨਤੀ ਅਤੇ ਸੁਜੈਸ਼ਨ ਆ ਵੀ ਮੁਸਲਮਾਨ ਵੀ ਹਿੰਦੁਸਤਾਨ ਤੋਂ ਕੁੱਟ ਖਾ ਰਿਹਾ, ਸਿੱਖ ਵੀ ਕੁੱਟ ਖਾ ਰਿਹਾ, ਔਰ ਆਪਣਾ ਜਿਹੜਾ ਸਿੱਖਾਂ ਦਾ ਅਤੇ ਮੁਸਲਮਾਨਾਂ ਜਿਹੜੀ ਫਰੈਂਡਸ਼ਿਪ ਬੜੀ ਜ਼ਰੂਰੀ ਹੈ, ਇੱਕ ਦੂਸਰੇ ਦੀ ਮਦਦ ਕਰੋ ਜਿੱਥੇ ਵੀ ਕਰ ਸਕਦੇ ਜੇ, ਔਰ ਆਪਣੇ ਖਾਲਿਸਤਾਨ ਲਈ ਤੁਸੀਂ ਵੱਧ ਤੋਂ ਵੱਧ ਆਪਣੀ ਐਫਰਟ ਕਰਕੇ ਇਹਨੂੰ ਛੇਤੀ ਤੋਂ ਛੇਤੀ ਆਜ਼ਾਦ ਕਰਾਓ। ਹਿੰਦੁਸਤਾਨ 2015 ਤੱਕ ਟੁੱਟਣ ਵਾਲਾ, ਤਿਆਰਪੁਰ ਤਿਆਰ ਰਹੋ, ਉਦੋਂ ਆਪਣਾ ਖਾਲਿਸਤਾਨ ਵੀ ਆਜ਼ਾਦ ਹੋ ਜਾਣਾ, ਕਸ਼ਮੀਰ ਵੀ ਆਜ਼ਾਦ ਹੋ ਜਾਣਾ, ਨਾਗੇ ਵਿਚਾਰੇ ਉਹ ਨਾਰਥ ਈਸਟ ਉਹ ਵੀ ਆਜ਼ਾਦ ਹੋ ਜਾਣਗੇ, ਔਰ ਜਿਹੜੇ ਆ ਅਨਟੱਚੇਬਲ ਹੈ ਮਾਇਆਵਤੀ ਹੁਣ ਚੀਫ ਮਿਨਿਸਟਰ ਬਣੀ ਆ ਯੂਪੀ ਦੀ, ਉਹ ਦਲਿਤਾਂ ਨੂੰ ਇਹਨਾਂ 3000 ਸਾਲ ਕੁੱਟ ਖਾਧੀ ਆ, ਉਹਨਾਂ ਨੂੰ ਵੀ ਰਾਜ ਕਰਨ ਦਾ ਮੌਕਾ ਮਿਲ ਜੂਗਾ। ਇਹ ਮੇਰੀ ਬੜੀ ਨਿਮਰਤਾ ਸਹਿਤ ਬੇਨਤੀ ਆ, ਔਰ ਕਦੀ ਮੁਸਲਮਾਨਾਂ ਨਾਲ ਸਾਡੀ ਹੁਣ ਲੜਾਈ ਨਹੀਂ, ਕਦੀ ਲੜਿਆ ਨਾ ਕਰੋ। ਇੰਡੀਅਨ ਗੌਰਮੈਂਟ ਨੇ ਆਪਣੇ ਏਜੰਟ ਵਿੱਚ ਪਾਏ ਜਿਹੜੇ ਲੜਾਉਣ ਦੀ ਕੋਸ਼ਿਸ਼ ਕਰਦੇ ਆ, ਇਹਦੇ ਤੋਂ ਬਚ ਕੇ ਰਿਹਾ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ।